PC24 RATV ਦੇ ਅੱਜ ਦੇ ਪ੍ਰੋਗਰਾਮ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਪਾਲ ਚੀਮਾ। ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਦਰਸ਼ਕਾਂ ਦਾ ਲੱਖ ਲੱਖ ਸ਼ੁਕਰੀਆ ਅਦਾ ਕਰਨਾ ਚਾਹਾਂਗੇ ਜਿਹੜੇ ਸਾਡੇ ਪ੍ਰੋਗਰਾਮ ਬੜੀ ਤਸ਼ੱਦਦ ਨਾਲ ਮਤਲਬ ਸ਼ਿੱਦਤ ਨਾਲ ਤਸ਼ੱਦਦ ਨਹੀਂ ਸ਼ਿੱਦਤ ਨਾਲ ਦੇਖਦੇ ਨੇ ਅਤੇ ਪਰਮਾਤਮਾ ਕਰੇ ਤੁਸੀਂ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਅਤੇ ਸਾਨੂੰ ਤੁਹਾਡੀ ਸਪੋਰਟ ਮਿਲਦੀ ਰਹੇ। ਜਦੋਂ ਪੰਜਾਬੀ ਬੰਦਾ ਉਰਦੂ ਬੋਲਣ ਦੀ ਕੋਸ਼ਿਸ਼ ਕਰਦਾ ਕੋਈ ਨਾ ਕੋਈ ਗੜਬੜ ਹੋ ਜਾਂਦੀ ਹੈ। ਸੋ ਸ਼ਿੱਦਤ ਤਸ਼ੱਦਦ ਬਣ ਗਿਆ ਮਾਈ ਗੁੱਡਨੈਸ। ਅਤੇ ਅਸੀਂ ਅੱਜ ਪ੍ਰੋਗਰਾਮ ਦੇ ਵਿੱਚ ਕੁਛ ਸੇਮ ਇਕੋਨਮੀ ਦੀਆਂ ਗੱਲਾਂ ਕਰਾਂਗੇ, ਰੀਅਲ ਸਟੇਟ ਦੀਆਂ ਗੱਲਾਂ ਕਰਾਂਗੇ ਤੁਹਾਡੇ ਨਾਲ। ਕੁਛ ਕੋਸ਼ਿਸ਼ ਕਰਾਂਗੇ ਅਸੀਂ ਡਿਸਕ੍ਰਿਪਟਿਵ ਡਿਟੇਲ ਇਸ ਨੂੰ ਪੁਰਾਤਨ ਸਮੇਂ ਦੇ ਵਿੱਚ ਡਿਸਟ੍ਰਿਕਟਿਵ ਦੇ ਨਾਲ ਡਿਟੇਲ ਅਸੀਂ ਸਾਂਝੀ ਕਰੀਏ ਅਤੇ ਤੁਸੀਂ ਸਾਡੇ ਨਾਲ ਇੱਦਾਂ ਹੀ ਜੁੜੇ ਰਹਿਣਾ। ਤੁਹਾਡਾ ਸਾਥ 1 ਘੰਟੇ ਤੱਕ ਚੱਲੂਗਾ। ਅਤੇ ਜਿਹੜੇ ਆਪਣੇ ਸੱਜਣਾਂ ਦਾ ਦਰਸ਼ਕਾਂ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ, ਸਾਲਗਿਰਾ ਮਨਾਈ ਜਾ ਰਹੀ ਹੈ, ਜਿਨ੍ਹਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਅਤੇ ਜਿਨ੍ਹਾਂ ਦੇ ਘਰ ਪਰਿਵਾਰ 'ਚ ਵਾਧਾ ਹੋਇਆ, ਬੱਚੇ ਦੀਆਂ ਕਿਲਕਾਰੀਆਂ ਗੂੰਜ ਉੱਠੀਆਂ, ਅਤੇ ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪੋਲਿਸੀ ਲੈ ਕੇ ਸੁਰੱਖਿਅਤ ਕਰ ਲਿਆ, ਉਹਨਾਂ ਸਾਰਿਆਂ ਨੂੰ PC24 ਪਾਲ ਚੀਮਾ ਸਾਡੀ ਸਾਰੀ ਟੀਮ ਵੱਲੋਂ ਲੱਖ ਲੱਖ ਮੁਬਾਰਕਬਾਦ ਹੋਵੇ। ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਖੁਸ਼ ਅਤੇ ਆਬਾਦ ਰੱਖੇ 24 ਘੰਟੇ। ਸੋ ਵੈਸੇ ਸੋਮਵਾਰ ਨੂੰ ਸਾਡੇ ਨਾਲ ਜੁੜਦੇ ਹੁੰਦੇ ਆ ਅਕਬਰ ਵਾਰਿਸ ਸਾਹਿਬ, ਪਰ ਅੱਜ ਉਹਨਾਂ ਦਾ ਕੋਈ ਥੋ ਟਿਕਾਣਾ ਨਹੀਂ ਗਾ। ਪਰ ਅਸੀਂ ਉਹਨਾਂ ਦਾ ਸੁਨੇਹਾ ਤੁਹਾਡੇ ਅੱਗੇ ਰੱਖ ਦਿੰਦੇ ਹਾਂ ਕਿ ਜੀ ਜੇ ਤੁਸੀਂ ਕਿਸੇ ਪਾਰਟੀ 'ਤੇ ਉਹਨਾਂ ਦਾ ਕਿਰਪਾ ਕਰਕੇ ਦਾਰੂ ਪੀ ਕੇ ਗੱਡੀ ਨਾ ਚਲਾਓ। ਉਹਨਾਂ ਨੇ ਇਹ ਤੁਹਾਨੂੰ ਬੇਨਤੀ ਕੀਤੀ ਹੈ ਕਿ ਭਾਈ ਚੰਗਾ ਹੈ ਕਿ ਤੁਸੀਂ ਆਪਣੇ ਦੋਸਤ ਮਿੱਤਰ ਦੀ ਮਦਦ ਲੈ ਲਓ ਘਰ ਪਹੁੰਚਣ ਵਾਸਤੇ, ਪਰ ਆਪਣੇ ਆਪ ਨੂੰ ਡੇਂਜਰ ਜ਼ੋਨ 'ਚ ਨਾ ਲੈ ਕੇ ਜਾਓ। ਉਹ ਬਾਰ-ਬਾਰ ਇੱਕੋ ਗੱਲ ਕਹਿੰਦੇ ਆ ਕਿ ਜਦੋਂ ਇਹੋ ਜਿਹੇ ਮੌਕੇ 'ਤੇ ਕੋਈ ਗੜਬੜ ਹੋ ਜਾਂਦੀ ਆ, ਕੋਈ ਘਟਨਾ ਵਾਪਰ ਜਾਂਦੀ ਕਿਸੇ ਜੀਅ ਨਾਲ, ਅਤੇ ਪਰਿਵਾਰ ਉਸ ਘਟਨਾ ਨੂੰ ਸਾਰੀ ਉਮਰ ਭੁੱਲ ਨਹੀਂ ਸਕਦਾ। ਇਸ ਕਰਕੇ ਉਹ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਭਾਈ ਤੁਸੀਂ ਜ਼ਰਾ ਥੋੜ੍ਹਾ ਜਿਹਾ ਸੰਭਲ ਕੇ ਰਹਿਣਾ ਇਹ ਤਿਉਹਾਰਾਂ ਦੇ ਮੌਕੇ 'ਤੇ। ਵੈਸੇ ਵੀ ਲੋਕਾਂ ਨੂੰ ਬੜੀਆਂ ਪਰੇਸ਼ਾਨੀਆਂ ਨੇ ਅਤੇ ਹੋਰ ਪਰੇਸ਼ਾਨੀ ਨਾ ਤੁਸੀਂ ਐਡ ਕਰ ਦੇਣਾ। ਅਸੀਂ ਆਪਣੀ ਐਨਕ ਲਗਾ ਲਈਏ ਜੀ, ਇਸ ਤੋਂ ਪਹਿਲਾਂ ਕਿਸੇ ਅੱਗੇ ਗੱਲਬਾਤ ਕਰੀਏ। ਅਤੇ ਮੌਰਗੇਜ ਦੀ ਜਿਹੜੀ ਖਬਰ ਹੈਗੀ ਹੈ ਜੀ, ਉਹ ਇਹ ਕਹਿੰਦੀ ਆ ਕਿ ਜਿਹੜੇ ਤੁਹਾਡੇ ਲੈਂਡਰਸ ਹੈਗੇ ਆ, ਉਹ ਹੋ ਸਕਦਾ ਤੁਹਾਡੀ ਮੌਰਗੇਜ ਨੂੰ ਰੀਨਿਊ ਕਰਨ ਤੋਂ ਇਨਕਾਰ ਵੀ ਕਰ ਦੇਣ। ਇਹ ਬੜੀ ਵੱਡੀ ਖਬਰ ਹੈ ਜੀ। ਪਹਿਲਾਂ ਤਾਂ ਹੁੰਦਾ ਸੀ ਨਾ ਜੀ, ਤੁਹਾਨੂੰ ਉਹ ਰਾਈਟ ਵੇ ਕਰ ਦਿੰਦੇ ਕਿ ਠੀਕ ਹੈ ਤੁਸੀਂ ਮੌਰਗੇਜ ਲਿੱਤੀ ਉਹਨਾਂ ਕੋਲੋਂ, ਅਤੇ ਉਹਨਾਂ ਨੇ ਕਹਿਣਾ ਠੀਕ ਹੈ ਤੁਹਾਡੀ ਮੌਰਗੇਜ ਅਸੀਂ ਰੀਨਿਊ ਕਰ ਦਿੰਦੇ ਹਾਂ। ਬਲਕਿ 3-4 ਮਹੀਨੇ ਪਹਿਲਾਂ ਹੀ ਚਿੱਠੀਆਂ ਤੁਹਾਨੂੰ ਆ ਜਾਂਦੀਆਂ ਸੀਗੀਆਂ। ਹੁਣ ਥੋੜ੍ਹਾ ਜਿਹਾ ਮਸਲਾ ਇਹ ਉੱਠ ਰਿਹਾ ਕਿ ਉਹ ਤੁਹਾਡੀ ਜਿਹੜੀ ਮੌਰਗੇਜ ਦੀ ਰਿਕੁਐਸਟ ਆ ਰੈਨੂਅਲ, ਉਹਨੂੰ ਮਨਾ ਵੀ ਕਰ ਸਕਦੇ ਆ। TD ਕੈਨੇਡਾ ਵੱਲੋਂ ਜਿਹੜੀਆਂ ਨੈਗੇਟਿਵ ਐਮੋਰਟਾਈਜੇਸ਼ਨ ਵਾਲੀਆਂ ਮੌਰਗੇਜ ਸੀਗੀਆਂ, ਉਹ ਕਹਿੰਦੇ ਆ ਕਿ ਉਹ ਹੁਣ ਤਕਰੀਬਨ ਬਹੁਤ ਜ਼ਿਆਦਾ ਘੱਟ ਗਈਆਂ ਨੇ। ਸੋ ਚੰਗੀ ਗੱਲ ਆ ਕਿ ਤਕਰੀਬਨ ਉਹਨਾਂ ਦੇ ਜਿਹੜੇ ਕਲਾਇੰਟਸ ਹੈਗੇ ਆ, ਉਹ ਆਪਣੀ ਜਿਹੜੀ ਮੌਰਗੇਜ ਹੈਗੀ ਆ ਉਹ ਅਪ ਫਰੰਟ ਪੇ ਕਰ ਰਹੇ ਆ। ਦੈਟ ਮੇਕਸ ਇਟ ਆਲ ਵਰਥਵਾਈਲ ਕਿ ਤੁਹਾਡਾ ਚਾਂਸਿਸ ਜਿਹੜੇ ਆ ਉਹ ਵਧੀਆ ਹੈਗੇ ਆ ਤੁਹਾਨੂੰ ਅਗਲੇ ਅਪਰੂਵਲ ਵਾਸਤੇ। ਅਸੀਂ ਪਿੱਛੇ ਤੁਹਾਡੇ ਨਾਲ ਗੱਲ ਕੀਤੀ ਸੀਗੀ ਇੰਪਲੋਇਮੈਂਟ ਦੀ ਕਿ ਇੰਪਲੋਇਮੈਂਟ ਜਿਹੜੀ ਆ ਉਹ ਅਨਐਮਪਲੋਇਮੈਂਟ ਵੱਧ ਰਹੀ ਹੈ, ਅਤੇ ਉਹਦਾ ਜਿਹੜਾ ਅਸਰ ਆ ਜਿਹੜਾ ਸਾਡੇ ਇਨਫਲੇਸ਼ਨ ਦੇ ਪੈਣਾ, ਜਿਹੜੇ ਬਾਕੀ ਇੰਡੀਕੇਟਰ ਦੇ ਪੈਣਾ, ਉਹਦੇ ਨਾਲ ਬੈਂਕ ਆਫ ਕੈਨੇਡਾ ਨੂੰ ਤਸੱਲੀ ਹੈ ਕਿ ਭਾਈ ਜਿਹੜਾ ਕੰਮ ਆ ਉਹ ਥੋੜ੍ਹਾ ਜਿਹਾ ਠੀਕ ਰੱਖੀਏ, ਜ਼ਿਆਦਾ ਇਹਨੂੰ ਅੱਗ ਨਾ ਲਾਈਏ। RBC ਦੀ ਕੰਜ਼ਿਊਮਰ ਸਪੈਂਡਿੰਗ ਟਰੈਕਰ ਰਿਪੋਰਟ ਨੇ ਕਿਹਾ ਜੀ ਬਲੈਕ ਫਰਾਈਡੇ ਦੀ ਸਪੈਂਡਿੰਗ ਨੇ ਸਾਰੇ ਬੰਦਿਆਂ ਨੂੰ ਹਿਲਾ ਕੇ ਰੱਖ ਦਿੱਤਾ। ਇਹੋ ਜਿਹੀ ਕੀ ਗੱਲ ਹੋਈ ਆ ਜਿਹੜੀ ਕਿ ਅਚੰਭਿਤ ਕਰਨ ਵਾਲੀ ਆ, ਉਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅਸੀਂ ਤੁਹਾਡੇ ਨਾਲ ਇਸ ਤੋਂ ਪਹਿਲਾਂ ਕਿ ਅੱਗੇ ਜਾਈਏ, ਅਸੀਂ ਤੁਹਾਡੇ ਨਾਲ ਛੋਟੀਆਂ ਮੋਟੀਆਂ ਜਿਹੜੀਆਂ ਖਬਰਾਂ ਨੇ ਉਹ ਤੁਹਾਡੇ ਨਾਲ ਗੱਲ ਕਰਾਂਗੇ। ਕਹਿੰਦੇ ਆ ਕਿ ਪੀਲ ਪੁਲਿਸ ਨੇ ਇੱਕ ਬਰੈਂਪਟਨ ਦੇ ਲੜਕੇ ਨੂੰ ਗ੍ਰਿਫਤਾਰ ਕੀਤਾ ਜਾਂ ਬੰਦੇ ਨੂੰ ਗ੍ਰਿਫਤਾਰ ਕੀਤਾ ਜਦੋਂ ਪੁਲਿਸ ਅਫੀਸਰ ਨੂੰ ਟ੍ਰੈਫਿਕ ਦੇ ਦੌਰਾਨ ਡਰੈਗ ਕੀਤਾ ਗਿਆ। ਇਹ ਕਹਿੰਦੇ ਆ ਕਿ ਇੱਕ 22 ਸਾਲ ਦਾ ਨੌਜਵਾਨ ਜਿਹੜਾ ਉਹਦੇ 'ਤੇ ਚਾਰਜ ਲਗਾਏ ਗਏ ਆ ਕਿ ਉਹ ਸੀਨ ਆਫ ਟ੍ਰੈਫਿਕ ਸਟਾਪ ਡਾਊਨਟਾਊਨ ਟੋਰਾਂਟੋ ਦੇ ਵਿੱਚ ਪਿਛਲੇ ਹਫ਼ਤੇ ਨਹੀਂ ਰੁਕਿਆ, ਅਤੇ ਨਾਲ ਇੱਕ ਪੁਲਿਸ ਅਫੀਸਰ ਨੂੰ ਆਪਣੇ ਨਾਲ ਥੋੜ੍ਹੀ ਦੂਰ ਤੱਕ ਘਸੀਟ ਕੇ ਲੈ ਗਿਆ। ਸੋ ਪੁਲਿਸ ਜਿਹੜੀ ਆ ਉਹ ਕਹਿੰਦੇ ਆ ਜੀ ਪ੍ਰੀਵੀਅਸਲੀ ਸੈਡ ਐਨ ਆਫਿਸਰ ਪੁਲਡ ਓਵਰ ਅ ਵਹੀਕਲ ਆਫਟਰ ਅਬਜ਼ਰਵਿੰਗ ਅ ਮੈਨ ਯੂਜ਼ਿੰਗ ਸੈੱਲ ਫੋਨ ਵਾਈਲ ਡਰਾਈਵਿੰਗ।
ਜਦੋਂ ਅਫੀਸਰ ਨੇ ਉਸ ਬੰਦੇ ਨੂੰ ਆਇਡੈਂਟੀਫਿਕੇਸ਼ਨ ਦੇਣ ਲਈ ਕਿਹਾ, ਉਹ ਬੰਦੇ ਨੇ ਮਨਾ ਕਰ ਦਿੱਤਾ ਤੇ ਉਹ ਗੱਡੀ ਭਜਾ ਕੇ ਲੈ ਗਿਆ। ਜਿਹੜਾ ਅਫੀਸਰ ਸੀਗਾ ਉਹ ਵੀ ਗੱਡੀ ਦੇ ਨਾਲ ਖਿੱਚਿਆ ਚਲਾ ਗਿਆ। ਉਹਨੂੰ ਮਾਈਨਰ ਇੰਜਰੀਜ਼ ਆਏ ਆ ਤੇ ਪਰ ਉਹ ਬਚਾਅ ਹੋ ਗਿਆ ਜੀ। ਡਰਾਈਵਰ ਜਿਹੜਾ ਉਹ ਸੀਨ ਤੋਂ ਭੱਜ ਗਿਆ, ਪਰ ਗੱਲ ਇਹ ਹੈ ਕਿ ਜਦੋਂ ਤੁਸੀਂ ਊਂਠਾਂ ਦੇ ਖੇਖ ਨੂੰ ਹੱਥ ਪਾਉਂਦੇ ਹੋ ਤਾਂ ਫੜੇ ਤਾਂ ਤੁਸੀਂ ਜਾਣਾ ਹੀ ਆ। ਸੋ ਮੰਡੇ ਨੂੰ ਜਿਹੜੀ ਰਿਲੀਜ਼ ਕੀਤੀ ਗਈ ਸੀ ਉਸ ਦੱਸਿਆ ਗਿਆ ਕਿ ਇਹ 22 ਸਾਲਾ ਜਿਹੜਾ ਜਵਾਨ ਆ ਇਹ ਫੜਿਆ ਗਿਆ ਜੀ। ਹੀ ਹੈਜ਼ ਬੀਨ ਅਰੈਸਟਡ ਤੇ ਉਹਦੇ ਜਿਹੜੇ ਵੀ ਚਾਰਜ ਲੱਗੇ ਆ ਉਹ ਹੁਣ ਦੇਖਦੇ ਆ ਕਿ ਕਿੱਥੇ ਤੱਕ ਉਹ ਜਾਣੇ ਆ। ਬਾਕੀ ਦੂਸਰੀ ਗੱਲ ਇਹ ਹੈ ਜੀ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਡਰਾਈਵ ਧਿਆਨ ਨਾਲ ਕਰੋ, ਵਾਰਿਸ ਸਾਹਿਬ ਬਾਰ-ਬਾਰ ਇੱਕੋ ਮੈਸੇਜ ਭੇਜਦੇ ਆ ਕਿ ਤੁਸੀਂ ਭਾਈ ਬਚ ਕੇ ਰਹੋ। ਕਹਿੰਦੇ ਆ ਕਿ 79 ਈਅਰ ਓਲਡ ਦੀ ਵੂਮਨ ਜਿਹੜੀ ਸੀਗੀ ਉਹਨੂੰ ਇੱਕ ਵਹੀਕਲ ਨੇ ਮਾਰਕਮ ਦੇ ਵਿੱਚ ਹਿੱਟ ਕੀਤਾ ਸੀਗਾ ਸੰਡੇ ਆਫਟਰਨੂਨ ਨੂੰ। ਉਹ ਜਿਹੜੇ ਆ ਅੱਜ ਆਪਣੇ ਸਾਹ ਤਿਆਗ ਗਏ ਆ ਜੀ। ਸ਼ੀ ਹੈਜ਼ ਪਾਸਡ ਅਵੇ। ਸੋ ਐਮਰਜੈਂਸੀ ਕਰਿਊਜ਼ ਕਾਲ ਕੀਤੇ ਗਏ ਸੀਗੇ। ਇਹ ਕੋਈ ਸ਼ਾਮ ਦੇ 4 ਵਜੇ ਦੀ ਖਬਰ ਆ ਜਦੋਂ ਪੈਡਿਸਟਰੀਅਨ ਤੇ ਵਹੀਕਲ ਕੋਲੀਜਨ ਹੋਇਆ। ਹੁਣ ਮੁੱਦਾ ਇਹ ਹੈ ਕਿ ਜੀ ਇਹ ਮੌਤ ਹੈਗੀ ਆ, ਇਹ ਮਤਲਬ ਇਟਸ ਗੋਇੰਗ ਟੂ ਬੀ ਅ ਸੀਰੀਅਸ ਅਫੇਅਰ ਫੋਰ ਦੀ ਡਰਾਈਵਰ ਜਿਹੜਾ ਕਿ ਸੀਨ ਆਫ ਕ੍ਰਾਈਮ ਤੋਂ ਹੀ ਡਿਡਨਟ ਰਨ, ਹੀ ਵਾਜ਼ ਔਨ ਦਾ ਸੀਨ। ਪਰ ਇਨਵੈਸਟੀਗੇਟਰ ਜਿਹੜੇ ਆ ਉਹ ਰਿਕੁਐਸਟ ਕਰ ਰਹੇ ਆ ਕਿ ਭਾਈ ਜੇ ਤੁਹਾਡੇ ਕੋਲ ਕੋਈ ਇਹਦੇ ਬਾਰੇ ਖਬਰ ਹੈਗੀ ਆ ਤਾਂ ਕਿਰਪਾ ਕਰਕੇ ਤੁਸੀਂ ਸਾਡੇ ਕੋਲ ਆਓ ਤੇ ਸਾਨੂੰ ਉਹਦੀ ਜਾਣਕਾਰੀ ਸਾਡੇ ਨਾਲ ਜਿਹੜੀ ਹੈ ਸ਼ੇਅਰ ਕਰੋ। ਕਿਹਾ ਜਾਂਦਾ ਕਿ ਜੀ ਅੱਧੇ ਜਿਹੜੇ ਫਸਟ ਟਾਈਮ ਬਾਇਰ ਹੈਗੇ ਆ 50% ਹੋਮ ਬਾਇਰ ਜਿਹੜੇ ਹੈਗੇ ਆ ਦੇ ਆਰ ਲਾਈਕਲੀ ਟੂ ਯੂਜ਼ ਹੋਮ ਸੇਵਿੰਗਸ ਅਕਾਊਂਟ। ਇਹ BMO ਬੈਂਕ ਆਫ ਮੌਂਟਰੀਅਲ ਦਾ ਕਹਿਣਾ ਜੀ। ਉਹ ਕਹਿੰਦੇ ਆ ਜੀ ਅ ਨਿਊ ਸਰਵੇ ਸੁਜੈਸਟ ਅ ਲਿਟਲ ਮੋਰ ਦੈਨ ਹਾਫ of the potential first-time home buyers are interested in using a first home savings account ਜਿਹੜਾ ਪਿੱਛੇ ਜੇ ਸ਼ੁਰੂ ਕੀਤਾ ਗਿਆ ਸੀਗਾ, even though they didn't know much about it. So BMO Bank had conducted this survey which showed about 52% of respondents looking to buy a property are likely to use their first home savings account to save for the purchase, but 69% of Canadians reported they are not knowledgeable about the features and the benefits of this program. So ਜੇ ਤੁਹਾਨੂੰ ਇਸ ਪ੍ਰੋਗਰਾਮ ਬਾਰੇ ਕੋਈ ਜਾਣਕਾਰੀ ਹੈਗੀ ਹੈ ਤੇ ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ ਸਾਡੇ ਨਾਲ ਤੁਸੀਂ ਇਹ ਜਿਹੜੀ ਗੱਲਬਾਤ ਹੈ ਸਾਂਝੀ ਕਰੋ। So the federal government launched this account in April this year, actually 2023, to provide home buyers with another means to save up for their first home as affordability erodes in the housing market. The survey questioned 1,510 Canadians between November 3rd and 8th with a margin of error of 2.5%. A first home savings account combines features of a registered retirement saving plan and tax-free savings account and allows the account holder to invest in securities such as GICs, ETFs, and mutual funds. Buyers can contribute up to $8,000 per year to the account with a lifetime contribution limit of $40,000. If you need more information, let us know in a message and we would be happy to provide more details after studying it thoroughly. So ਕੋਈ ਦੋ ਬੱਚੇ ਤੇ ਇੱਕ ਲੇਡੀ ਉਹਨਾਂ ਨੂੰ ਸਕਾਰਬੋਰੋ ਦੇ ਕਿਸੇ ਅਪਾਰਟਮੈਂਟ ਦੇ ਵਿੱਚ ਦੇਖਿਆ ਗਿਆ ਸੀਗਾ ਵਿਦਆਊਟ ਐਨੀ ਵਾਈਟਲ ਸਾਈਨ। ਔਰਤ ਜਿਹੜੀ ਹੈ ਉਹ ਕਹਿੰਦੇ ਸੀ ਕਿ ਅਪਾਰਟਮੈਂਟ ਦੀ ਬਾਲਕਨੀ ਥੱਲੇ ਡਿੱਗ ਪਈ, ਜਦ ਕਿ ਬੱਚੇ ਜਿਹੜੇ ਆ ਮਕਾਨ ਦੇ ਅਪਾਰਟਮੈਂਟ ਦੇ ਅੰਦਰ ਹੀ ਵਿਦਆਊਟ ਵਾਈਟਲ ਸਾਈਨ ਸੀਗੇ। ਜਦੋਂ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ ਤਾਂ ਬੱਚਿਆਂ ਨੂੰ ਮ੍ਰਿਤ ਘੋਸ਼ਿਤ ਕੀਤਾ ਗਿਆ। ਲੇਡੀ ਬਾਰੇ ਜਿਹੜੀ ਹੈ ਹਾਲੇ ਕੋਈ ਮੇਰੇ ਕੋਲ ਜਾਣਕਾਰੀ ਨਹੀਂ ਗੀ। ਹੁਣ ਜਿਹੜੇ ਇਨਵੈਸਟੀਗੇਟਰਸ ਹੈਗੇ ਆ ਦੇ ਆਰ ਐਗਜ਼ਾਮਿਨਿੰਗ ਦਿਸ ਐਜ਼ ਏ ਹੋਮਿਸਾਈਡ ਰਾਦਰ ਦੈਨ ਐਨੀ ਸੁਸਾਈਡਲ ਔਰ ਐਕਸੀਡੈਂਟਲ ਕੇਸ। ਇਹਦੇ ਬਾਰੇ ਕੀ ਰਿਪੋਰਟ ਆਉਂਦੀ ਆ ਉਹ ਅਸੀਂ ਤੁਹਾਡੇ ਨਾਲ ਜਿੱਦਾਂ ਹੀ ਸਾਡੇ ਕੋਲ ਜਾਣਕਾਰੀ ਆਉਂਦੀ ਹੈ ਵੀ ਵੁੱਡ ਲਾਈਕ ਟੂ ਸ਼ੇਅਰ ਦੈਟ ਵਿਦ ਯੂ। ਬਾਕੀ ਹੈ ਕਿ ਵਰਲਡ ਦੇ ਪਲੇਟਫਾਰਮ ਦੇ ਉੱਤੇ ਲੜਾਈਆਂ ਤਾਂ ਚੱਲੀ ਜਾਂਦੀਆਂ, ਉਹਨਾਂ ਨੂੰ ਆਪਾਂ ਕੀ ਰੋਕ ਸਕਦੇ ਹਾਂ, ਆਪੋ ਆਪਣੇ ਮਸਲੇ ਆ।
ਪਰ ਇੱਕ ਰੀਸੈਂਟ ਜਿਹੜੀ ਖਬਰ ਸਾਡੇ ਕੋਲ ਅਵੇਲੇਬਲ ਹੈ ਇਸ ਵਕਤ ਉਹ ਇਹ ਹੈਗੀ ਆ ਕਿ ਜਿਹੜੀ 12th ਡਿਵੀਜ਼ਨ ਹੈਗੀ ਆ ਪੀਲ ਰੀਜਨਲ ਪੁਲਿਸ ਦੀ, ਉਹਨਾਂ ਨੇ ਆਟੋ ਬਲਿਟਸ ਕੋਈ ਰਨ ਕੀਤਾ ਜਿਹਦੇ ਤਹਿਤ 38 ਵਾਰੰਟਸ ਇਸ਼ੂ ਕੀਤੇ ਗਏ, 58 ਕ੍ਰਿਮੀਨਲ ਆਫੈਂਸਿਸ, 6 ਗੱਡੀਆਂ ਚੋਰੀ ਦੀਆਂ ਫੜੀਆਂ ਗਈਆਂ ਤੇ ਮਲਟੀਪਲ ਅਰੈਸਟਸ ਇਨ ਰਿਜ਼ਲਟਿੰਗ ਇਨ 10 ਅਦਰ ਕ੍ਰਿਮੀਨਲ ਚਾਰजेस। ਆਪਣੇ ਜਿਹੜੇ ਬੰਦੇ ਹੈਗੇ ਆ ਜੀ ਉਹਨਾਂ ਬਾਰੇ ਕੋਈ ਸਾਨੂੰ ਜ਼ਿਕਰ ਤਾਂ ਨਹੀਂਗਾ। ਕੀ ਤੁਹਾਨੂੰ ਲੱਗਦਾ ਕਿ ਇਹਦੇ 'ਚ ਆਪਣੀ ਕਮਿਊਨਿਟੀ ਇਨਵੋਲਵ ਹੋਏਗੀ? ਮੈਨੂੰ ਦੇਖਿਆ ਕਿ ਅਸੀਂ ਥੋੜ੍ਹੇ ਜਿਹੇ ਬਾਇਸ ਹੋ ਗਏ ਆਪਣੀ ਕਮਿਊਨਿਟੀ ਦੇ ਖਿਲਾਫ। 2-4 ਬੰਦੇ ਫੜੇ ਜਾਂਦੇ ਸੀ, ਰੌਲਾ ਇੰਨਾ ਪਾਉਂਦੇ ਕਿ ਪਤਾ ਨਹੀਂ ਕੀ ਹੋ ਗਿਆ। ਆਪਾਂ ਵੈਸੇ ਸਾਰੀ ਦੁਨੀਆ ਦਾ ਠੇਕਾ ਤਾਂ ਲਿਆ ਨਹੀਂਗਾ, ਸਾਨੂੰ ਆਪਣੇ ਤੱਕ ਹੀ ਮਤਲਬ ਰੱਖਣਾ ਚਾਹੀਦਾ। ਜੇ 2-4 ਬੰਦੇ ਜਿਨ੍ਹਾਂ ਦਾ ਨਾਮ ਸਿੰਘ ਆ ਜਾਂ ਕੁਛ ਇੱਦਾਂ ਦੀ ਗੱਲ ਹੈਗੀ ਹੈ, ਕੁਮਾਰ ਹੈਗੇ ਆ, ਜੇ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਉਹ ਉਹਦੇ ਲਈ ਖੁਦ ਜ਼ਿੰਮੇਵਾਰ ਹੈ। ਅਸੀਂ ਕਿਹੜਾ ਇੱਥੇ ਕੋਈ ਇਹੋ ਜਿਹਾ ਕੰਮ ਖੋਲ੍ਹਿਆ ਕਿਸੇ ਲੋਕਾਂ ਨੂੰ ਸਿੱਧੇ ਰਸਤੇ ਪਾਈਏ। ਜਿਹਨੇ ਪੈਣਾ ਸਿੱਧੇ ਰਸਤੇ, ਪਹਿਲੇ ਦੀ ਗੱਲ ਹੈ ਕਿ ਜਿਹਨੇ ਸਿੱਧੇ ਰਸਤੇ ਚੱਲਣਾ ਉਹ ਗਲਤ ਰਸਤੇ ਪੈਂਦਾ ਹੀ ਨਹੀਂ, ਜਿਹਨੇ ਗਲਤ ਰਸਤੇ ਪੈਣਾ ਉਹਨੇ ਸਿੱਧੇ ਰਸਤੇ ਚੱਲਣਾ ਹੀ ਨਹੀਂ। ਠੋਕਰ ਜਦ ਤੱਕ ਨਹੀਂ ਲੱਗਦੀ ਇਨਸਾਨ ਨੂੰ ਉਦੋਂ ਤੱਕ ਤੁਸੀਂ ਕੁਝ ਕਹਿ ਨਹੀਂ ਸਕਦੇ। ਅਸੀਂ ਇੱਥੇ ਇੱਕ ਤੁਹਾਨੂੰ ਗੁਜ਼ਾਰਿਸ਼ ਕਰਾਂਗੇ ਕਿ ਸਾਡੇ ਕੁਝ ਸਪੋਰਟਰਸ ਹੈਗੇ ਆ ਬਿਜ਼ਨਸ ਨੂੰ ਜਿਹੜੇ ਸਾਡੇ ਨਾਲ ਸ਼ੇਅਰ ਕਰਦੇ ਆ। ਸਰਬਜੀਤ ਕੌਰ ਲੁੱਦੜ ਜੀ, ਉਹਨਾਂ ਦਾ ਫ਼ੋਨ ਨੰਬਰ 4168793039। ਤੁਸੀਂ ਉਹਨਾਂ ਨੂੰ ਕਾਲ ਕਰੋ, ਉਹਨਾਂ ਕੋਲੋਂ ਤੁਸੀਂ ਇੰਸ਼ੋਰੈਂਸ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਏ ਲੈ ਸਕਦੇ ਹੋ। ਸਰਬਜੀਤ ਲੁੱਦੜ ਇੱਕ ਰੀਅਲ ਸਟੇਟ ਏਜੰਟ ਵੀ ਹੈਗੇ ਆ। ਤੁਸੀਂ ਉਹਨਾਂ ਨਾਲ ਜੇ ਤੁਹਾਡਾ ਕੰਫਰਟ ਲੈਵਲ ਉਹਨਾਂ ਨਾਲ ਹੈ ਤਾਂ ਬੇਸ਼ੱਕ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਪ੍ਰਾਪਰਟੀ ਪਰਚੇਜ਼ ਸੈਲ ਵੀ ਕਰ ਸਕਦੇ ਹੋ। ਅੰਮ੍ਰਿਤ ਸੁਰਾ ਸਾਹਿਬ 7789991531, ਜਿਹੜੇ ਕਿ ਆਪਣਾ ਐਬਟਸਫੋਰਡ ਬੀਸਲ ਤੋਂ ਕੰਮ ਕਰਦੇ ਆ, ਰੀਮੈਕਸ ਦੇ ਨਾਲ ਕੰਮ ਕਰਦੇ ਆ। ਇਹਨਾਂ ਦੀ ਬੜੀ ਵੱਡੀ ਟੀਮ ਹੈ, ਸਟੀਵ ਕੂਨਰ ਟੀਮ ਉੱਥੇ, ਜਿਹੜੀ ਕਿ ਪ੍ਰੀ ਕੰਸਟਰਕਸ਼ਨ, ਰੀਸੇਲ ਤੇ ਮਲਟੀਪਲੈਕਸ ਦੇ ਵਿੱਚ ਕੰਮ ਕਰਦੀ ਹੈ। ਤੁਸੀਂ ਇਹਨਾਂ ਨੂੰ ਕੋਈ ਵੀ ਜਾਣਕਾਰੀ ਲੈਣ ਲਈ PC24 RATV ਦਾ ਹਵਾਲਾ ਦੇ ਕੇ ਗੱਲਬਾਤ ਕਰ ਸਕਦੇ ਹੋ। ਅਕਬਰ ਵਾਰਿਸ ਸਾਹਿਬ ਕੈਨੇਡੀਅਨ ਸੇਫਟੀ ਟ੍ਰੇਨਰ ਨੇ ਜੀ, ਅੱਜ ਗਾਇਬ ਨੇ ਸਾਡੇ ਪ੍ਰੋਗਰਾਮ ਤੋਂ, ਕੋਈ ਉਹਨਾਂ ਦਾ ਥਾਉ ਪਤਾ ਨਹੀਂਗਾ ਸਾਨੂੰ। ਦੁਆ ਕਰਦੇ ਕਿ ਉਹ ਤੰਦਰੁਸਤ ਹੋਣ। ਉਹ ਜਿਹੜੇ ਹੈ ਤੁਹਾਡੀ ਕੰਪਨੀ, ਜੇ ਟਰੱਕਿੰਗ ਕੰਪਨੀ ਹੈਗੀ ਹੈ, ਤੁਹਾਨੂੰ ਉਹ ਮਦਦ ਕਰਦੇ ਆ ਡਰਾਈਵਰ ਹਾਇਰਿੰਗ ਦੇ ਵਿੱਚ, ਡਰਾਈਵਰ ਦੀ ਸੇਫਟੀ ਟ੍ਰੇਨਿੰਗ ਦੇ ਵਿੱਚ, ਸਰਕਲ ਇੰਸਪੈਕਸ਼ਨ ਦੇ ਵਿੱਚ। ਸਕੇਲ ਉੱਤੇ ਜੇ ਫਸ ਗਏ ਹੋ, ਤੁਹਾਨੂੰ ਉੱਥੋਂ ਬਾਹਰ ਕੱਢਣ ਵਾਸਤੇ ਜੋ ਵੀ ਕਾਗਜ਼ੀ ਪੱਤਰੀ ਕਾਰਵਾਈ ਕਰਨੀ ਹੈ ਉਹ ਕਰਦੇ ਆ। ਉਹਨਾਂ ਨੂੰ ਕਾਲ ਕਰ ਲਿਓ ਜੇ ਤੁਸੀਂ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਪ੍ਰਾਪਰਟੀ ਬਾਏ, ਸੈਲ, ਲੀਜ਼ ਜਾਂ ਮਲਟੀ ਰੈਜ਼ੀਡੈਂਸ਼ੀਅਲ ਯੂਨਿਟ ਬਾਏ ਕਰਨੇ ਹੈ, ਇਨਵੈਸਟ ਕਰਨੀ ਪੈਸੇ ਕਿਤੇ ਚੰਗੀ ਥਾਂ ਦੇ ਉੱਤੇ। ਯੂ ਕੈਨ ਆਲਵੇਜ਼ ਰੀਚ ਆਊਟ ਟੂ ਮੀ ਐਟ 6474242358। ਤੁਸੀਂ ਮੈਨੂੰ ਦੂਸਰੇ ਨੰਬਰ 'ਤੇ ਵੀ ਕਾਲ ਕਰ ਸਕਦੇ ਹੋ, ਜਿਹੜਾ ਕਿ ਆਪਣਾ 6473332273। ਮੇਰੇ ਫ਼ੋਨ ਦੇ ਉੱਤੇ ਇੱਕ ਚੈੱਕ ਲੱਗਾ ਹੋਇਆ ਜੀ। ਹੋ ਸਕਦਾ ਜੀ ਤੁਹਾਡਾ ਨੰਬਰ ਆਈਡੈਂਟੀਫਾਈ ਨਾ ਹੋਇਆ ਤੇ ਉਹਨੇ ਤੁਹਾਨੂੰ ਉੱਥੇ ਤੁਹਾਡੀ ਕਾਲ ਡਿਸਕਨੈਕਟ ਕਰ ਦੇਣੀ ਹੈ ਤੇ ਉਹਨੇ ਤੁਹਾਨੂੰ ਪੁੱਛਣਾ ਕਿ ਵਾਈ ਡੂ ਯੂ ਵਾਂਟ ਟੂ ਸਪੀਕ ਵਿਦ ਪੌਲ ਚੀਮਾ। ਸੋ ਕਿਰਪਾ ਕਰਕੇ ਆਪਣਾ ਨਾਮ ਛੱਡ ਦਿਓ, ਪਰਪਸ ਛੱਡ ਦਿਓ, ਐਂਡ ਆਈ ਵਿਲ ਗੈਟ ਬੈਕ ਟੂ ਯੂ ਐਜ਼ ਸੂਨ ਐਜ਼ ਪੋਸੀਬਲ। ਇਹ ਸਾਨੂੰ ਇਸ ਲਈ ਕਰਨਾ ਪਿਆ ਕਿ ਸਾਡੇ ਕੋਲ ਇੰਨੇ ਜ਼ਿਆਦਾ ਸਪੈਮ ਮੈਸੇਜ ਆਉਣ ਲੱਗੇ ਕਿ ਉਹਦੀ ਕੋਈ ਹੱਦ ਹੀ ਨਹੀਂ ਗਈ। ਇਟ ਵਾਜ਼ ਟਾਇਰਿੰਗ ਫॉर ਅਸ ਟੂ ਹੈਂਡਲ ਆਲ ਦੈਟ ਕ੍ਰੇਜ਼ੀਨੈਸ। ਕੋਈ ਸਾਨੂੰ ਡਕਟ ਵਰਕ ਵੇਚ ਰਿਹਾ, ਕੋਈ ਸਾਨੂੰ ਰੂਫਿੰਗ ਵੇਚ ਰਿਹਾ, ਕੋਈ ਕੁਛ, ਕੋਈ ਸਾਨੂੰ ਲੀਡਾਂ ਲੈ ਕੇ ਦੇਣ ਦੀ ਗੱਲ ਕਰ ਰਿਹਾ। ਇਟਸ ਟੂ ਮੈਨੀ ਸਕੈਮ ਔਰ ਸਪੈਮ ਫੋਨ ਕਾਲ। ਅਸੀਂ ਹਮੇਸ਼ਾ ਉਹਨੂੰ ਕੱਟਦੇ ਰਹੀਦਾ ਤਾਂ ਕਿ ਸਾਨੂੰ ਸਿਰਫ ਸਾਡੇ ਲੋਕਾਂ ਨਾਲ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ ਉਹਨਾਂ ਦੇ ਨਾਲ ਹੀ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲੇ। ਸੋ ਚਲੋ ਜੀ, ਆਪਾਂ ਚੱਲੀਏ ਆਪਣੇ ਵਾਪਸ ਰਸਤੇ ਉੱਤੇ। ਪਹਿਲੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਕਿ ਜਿਹੜੀ ਮੌਰਗੇਜ ਡੀ ਸਿਲੈਕਸ਼ਨ, ਤੁਸੀਂ ਮੌਰਗੇਜ ਸਿਲੈਕਸ਼ਨ ਦੀ ਗੱਲ ਤਾਂ ਸੁਣੀ ਆ, ਮੌਰਗੇਜ ਡੀ ਸਿਲੈਕਸ਼ਨ ਦੀ ਗੱਲ ਅਸੀਂ ਕਰਦੇ ਹਾਂ। ਤੀਸਰੇ ਕੁਆਰਟਰ ਦੀ ਜਿਹੜੀ ਅਰਨਿੰਗ ਕਾਲ ਹੈਗੀ ਆ, ਸਕੋਸ਼ੀਆ ਬੈਂਕ said it was undertaking a strategy of customer deselection at renewal as part of its effort to slow the mortgage growth and be more selective of its client base. So if you are a AAA client, you would be lucky to stay with Scotia Bank. Otherwise, they will say goodbye. And then you may be hanging in uncertainty. If bank A does not renew, then where to go?
So this is going to add to more vulnerability, which I think can be a dangerous situation. So the one person called Dan Rees, who is head of Canadian banking, and he said, I think this is a good time to drive that standard higher here because it is a softer, slower housing market. So they think it will only eliminate some of borrowers, not everyone, because not everyone is applying for mortgage renewal at this time. So if I understood it right, and they are saying we are also being more efficient with regards to our use of capital and using customer deselection at renewal as part of that conversation. So this is dangerous for me. This is what I understand. When you are kicked out of a bank and they tell you they are not renewing, what option do you have? What will the second bank tell you? Will they ask you, hey, have you been rejected by your current lender? With an estimated 3 million Canadians facing a mortgage renewal over the next 15 years, but that's a long time, that comment has raised a very important question for many borrowers. Does my lender have to renew my mortgage? So is your mortgage renewal guaranteed? Technically, it was never guaranteed. That's the reason there is a term. It means they can reevaluate your suitability for their mortgage product. For a little bit more context, so Canadian Mortgage Standard, CMT, reached out to some mortgage professionals, and they said a couple of things. One of that is from Ron Butler of Butler Mortgage, and if the mortgage is up to date, if the payments are up to date, then some renewal will be offered to the homeowners. That is the general policy of these organizations. And this is true, this is fact. While this is a typical practice among federally regulated banks, Butler points out that provincially regulated credit unions also tend to follow the same guidelines. From Butler's perspective, borrowers might be refused renewal if there were major violation of the contract, such as rebuilding the home without permission, or if the homeowner ended up in prison. Wow. And I would like to talk a bit more about renovating or rebuilding the home without banks' permission. So I have said this thousand times that whenever you decide to whenever you decide to remodel your home, it is really critical to call your lender and tell them about your project. Tell them, hey, this is the current value of my home. After I renew it, so I keep saying renew because the context is renew. After I rebuild this home and its market value will be X dollars, that would be many times more than current value. And you have to get a yes from the lender. Lender may ask you to rebuild through some, licensed or reputable contractor. Not everyone will qualify. And now comes your cost. So maybe you were thinking of doing 50% of your work yourself and then contract out to smaller subcontractors, such as an electrician comes there to do all the wiring, a plumber comes to fix all the plumbing, while you are focusing on doing the framework of the house. Someone else is coming to do the roof, someone is coming to do the outer veneer. So all these things can be subcontracted. Some people do like that. But you have to tell the bank, this is the project, this is the plan, this is the timeline, and that you will pay this mortgage. And remember one thing, the bank can always ask you to pay back whatever you owe them. They may not agree to your renovation or rebuilding. And this happens
all the time. Remember one thing, most of the time you only put down 20% down. So bank is the major stakeholder in these cases. Isn't it so true? So when that is the case, how can you not call the bank and take the permission? So this is a very great point that Ron Butler raised here. And yes, if you went to prison for any reason, bank may say no to that. Francis Hinojosa, I hope I pronounced it right, Hinojosa. Let me know if that's correct pronunciation. CEO of Tribe Financial. I never heard this to be honest. He said that there are sometimes other risk factors that the lenders may consider. And he said this, I think there is this misconception that when we come up for renewal, the banks are going to renew regardless. And that is not necessarily the case. And this is so true. Just like you can go to any lender, the lender can say, you know what, bye. I am not ready to renew your mortgage because things changed. That may be a very tricky situation. So make sure you start talking to other lenders. If you need some help qualifying, you can give me a call on any of these two numbers that are shown up there, 647-424-0358, 647-333-2273. So this is something alarming if you are with Scotiabank. But when one bank starts something, other banks also start doing the same. So be careful. So there is a potential misinterpretation. The mortgage de-escalation evokes image of a lender simply saying, no, I'm not going to renew your mortgage. The process is actually more nuanced. In no certain items, Butler said that the chance of Scotiabank or any other major lender choosing not to renew clients is very low probability. So breathe easy, guys. Breathe easy. Relax. Don't get worked up. So, but you should always start looking up at the alternative. Talk to alternative lenders today than at the last minute. So I have not seen this happen, but this is how the market has turned to. So I have seen nothing at all that would indicate Scotiabank is sending people notices that they will not renew their mortgage. Right now, there's no such letter. But when there is some talk, then there is some smoke as well. There is some fire, right? So this is becoming a riskier environment. Okay, but with hundreds of billions of dollars in mortgage coming up for renewal at higher interest rates and banks setting aside large amounts of funds in preparation for a rise in delinquency, they're keeping some capital aside so that in case they start losing money, they can still survive. This is real, guys. This is for real. In delinquency, all lenders are carefully assessing the risk. There's nothing wrong with it. Those are institutions and they fund your mortgages. And they also have to work with and in balance with the regulatory environment that now require them to keep additional capital on hand in the event of future losses. So they are preparing for it. Right now, there is no recession technically because the third quarter was negative, but second was revised to positive. So unless there are two consecutive quarters with negative GDP, there is no recession.
So they revised. I don't know what happened, what was revised, why was there error in the first place. But the thing is, they revised. So second quarter ended up being positive growth, and third quarter ended up being negative growth. So probably if the fourth quarter goes negative too, then they might revise the third quarter as positive again. Who knows what will happen? So, and for example, Office of Superintendent of Financial Institution on Friday maintained its domestic stability buffer DSB, a kind of rainy day fund at 3.5% of risk-weighted assets. This is in addition to the minimum capital requirement for Canada's big six banks to keep on hand at least 11.5% of risk-weighted assets. They said, keep ready for it. You have to plan. We are seeing so many layoffs by these lenders. So what's happening? What do you think is happening? So please feel free to share your thoughts with us, and we'd love to have some kind of interaction with you. Do not hesitate. We will take you up online if there is something really great comment coming from your side. So let me check if anyone wrote any comment. Not yet right now. Most of the time I get comments after the broadcast. That is, I don't know what happens. So OSFI wants banks to set aside 11.5% of risk-weighted assets, right? So there is way more complexity around the interest rates lenders offer. Specifically now, when the industry is in a lending environment where there is a higher capital requirement. So lenders are looking more at risk levels. They are forecasting out for if there are going to be any potential defaults. In an email to CMT, Scotiabank clarified Rees' comment from Scotia's earning call. To quote them, our mortgage portfolio remains strong, and when a mortgage comes up for renewal, we continue to be committed to providing our mortgage customers with appropriate renewal options based on their individual needs and financial goals, unquote. Let me say that again, quote unquote, from CMT, from Scotiabank. Our mortgage portfolio remains strong, and when a mortgage comes up for renewal, we continue to be committed to providing our mortgage customers with appropriate renewal options based on their individual needs and financial goals. This is what they mentioned. So basically, ਕਹਿੰਦੇ ਆ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਕਿ ਸਾਡਾ ਜਿਹੜਾ ਮੌਰਗੇਜ ਦਾ ਹਿਸਾਬ ਕਿਤਾਬ ਆ, ਸਾਡਾ ਸਿਚੁਏਸ਼ਨ ਜਿਹੜੀ ਆ ਬੜੀ ਸਟੇਬਲ ਆ, ਸਟਰੋਂਗ ਆ। ਜਦੋਂ ਕੋਈ ਮੌਰਗੇਜ ਰੈਨੇਬਲ 'ਤੇ ਆਉਂਦੀ ਹੈ ਤੇ ਉਹ ਇਸ ਗੱਲ ਲਈ ਬੜੇ ਕਮਿਟਡ ਹੈਗੇ ਆ ਕਿ ਜਿਹੜੇ ਸਾਡੇ ਮੌਰਗੇਜ ਕਸਟਮਰ ਹੈਗੇ ਆ ਉਹਨਾਂ ਦੇ ਜ਼ਰੂਰਤਾਂ ਨੂੰ ਸਮਝਦੇ ਹੋਏ ਤੇ ਉਹਨਾਂ ਦੇ ਜਿਹੜੇ ਵਿੱਤੀ ਗੋਲਸ ਹੈਗੇ ਆ ਉਹਨਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਪ੍ਰੋਪਰ ਪ੍ਰੋਡਕਟ ਜਿਹੜੀ ਹੈ ਉਹ ਦਿੱਤੀ ਜਾਵੇ। ਇਹ ਸਕੋਸ਼ੀਆ ਬੈਂਕ ਨੇ ਕੈਨੇਡੀਅਨ ਮੌਰਗੇਜ ਟ੍ਰੈਂਡਸ ਨੂੰ ਇੱਕ ਈਮੇਲ ਦੇ ਰਾਹੀਂ ਇਹ ਗੱਲ ਕੀਤੀ ਆ। ਸੋ TD ਬੈਂਕ ਦੇ ਵਿੱਚ ਜਿਹੜੀਆਂ ਨੈਗੇਟਿਵ ਐਮੋਰਟੇਸ਼ਨ ਵਾਲੀਆਂ ਮੌਰਗੇਜ ਹੈਗੀਆਂ ਉਹ ਘਟਣੀਆਂ ਸ਼ੁਰੂ ਹੋ ਗਈਆਂ। TD ਬੈਂਕ ਨੇ ਕਿਹਾ ਕਿ ਜੀ ਪੋਜ਼ਿਟਿਵ payment actions taken by its mortgage clients have reduced number of mortgages that currently have a negative amortization। ਸੋ ਉਹ ਆਪਣੇ ਕਲਾਇੰਟਸ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ। ਅੱਜ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਤੁਹਾਡੇ ਨਾਲ ਫਿਰ ਜੁੜਦੇ ਹਾਂ। ਬਾਕੀ ਦੀ ਅਸੀਂ ਜਿਹੜੀਆਂ ਖਬਰਾਂ ਨੇ ਤੁਹਾਡੇ ਨਾਲ ਸਾਂਝੀਆਂ ਇਸ ਤੋਂ ਬਾਅਦ ਕਰਦੇ ਹਾਂ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one,
how much is their home worth? Number 2, how long will it take to sell their house? And number 3, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Cheema, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਇਸ 24 ਆਰ ਟੀਵੀ ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਲਈ ਵੇਟ ਕਰਨ ਦਾ। ਸੋ ਟੀਡੀ ਬੈਂਕ ਨੇ ਕਿਹਾ ਕਿ ਜਿਹੜੇ ਸਾਡੇ ਬੋਰੋਰ ਤਬਕਾ ਹੈਗਾ, ਮੌਰਗੇਜ ਜਿਨ੍ਹਾਂ ਨੇ ਸਾਡੇ ਤੋਂ ਲਿੱਤੀ ਹੋਈ ਹੈ, ਉਹ ਐਕਚੁਅਲੀ ਬੇਸਿਕਲੀ ਅਸੀਂ ਮੌਰਗੇਜ ਦਿੰਦੇ ਹਾਂ, ਬੈਂਕਾਂ ਨੂੰ ਲੈਂਦੇ ਨਹੀਂ ਗੇ, ਪਰ ਦਿਸ ਇਜ਼ ਹਾਊ ਵੀ ਬੇਸਿਕਲੀ ਕਮਿਟ। ਤੁਸੀਂ ਮੌਰਗੇਜਰੋਂ, ਬੈਂਕ ਮੌਰਗੇਜ ਹੀ ਹੈ। ਉਹ ਕਹਿੰਦੇ ਆ ਜਿਹੜਾ ਟੀਡੀ ਬੈਂਕ ਕਹਿੰਦਾ ਕਿ ਪੋਜ਼ਿਟਿਵ ਐਕਸ਼ਨ ਸਾਡੇ ਬੋਰੋਰਸ ਨੇ ਲਿਆ, ਉਹਨਾਂ ਨੇ ਆਪਣੀਆਂ ਪੇਮੈਂਟਾਂ ਵਧਾ ਦਿੱਤੀਆਂ ਅਤੇ ਜਿਸ ਕਰਕੇ ਸਾਡੀ ਜਿਹੜੀ ਨੈਗੇਟਿਵ ਐਮੋਟੇਸ਼ਨਲ ਪੋਰਟਫੋਲੀਓ ਹੈਗਾ ਉਹ ਘਟ ਗਿਆ। ਕਹਿੰਦੇ ਆ ਕਿ ਜਿਹੜੀਆਂ ਐਮੋਟੇਸ਼ਨ ਲੈਂਥਸ ਹੈਗੀਆਂ ਨੇ ਉਹ ਵਾਪਸ ਉੱਥੇ ਹੀ ਆ ਰਹੀਆਂ ਜਿੱਥੋਂ ਉਹ ਚੱਲੀਆਂ ਸੀਗੀਆਂ। ਉਹ ਕਹਿੰਦੇ ਆ ਕਿ ਜਿਹੜੀ ਇਹਨਾਂ ਕਿਉਂਕਿ ਟੀਡੀ ਬੈਂਕ ਵਾਕਈ ਲਗਾਤਾਰ ਆਊਟਰੀਚ ਕਰਦਾ, ਇਹ ਆਪਣੇ ਕਲਾਇੰਟਸ ਨੂੰ ਜਿਹੜਾ ਇਹਨਾਂ ਦਾ ਕਸਟਮਰ ਬੇਸ ਹੈਗਾ ਉਹਨੂੰ ਈਮੇਲ ਕਰਦਾ ਕਿ ਤੁਹਾਡੀ ਮੌਰਗੇਜ ਜਿਹੜੀ ਹੈ ਉਹ ਟ੍ਰਿਗਰ ਰੇਟ ਟੱਪ ਗਈ ਹੈ ਜਾਂ ਪਹੁੰਚ ਗਈ ਹੈ, ਸੋ ਤੁਸੀਂ ਪ੍ਰੋਐਕਟਿਵ ਲਵੋ ਐਕਸ਼ਨ। ਉਸ ਕਰਕੇ ਉਹ ਸ਼ਾਇਦ ਉਹ ਕਹਿੰਦਾ ਕਿ ਇਹ ਸਾਡੀ ਜਿਹੜੀ ਸਟ੍ਰੈਟਜੀ ਹੈ ਕੰਮ ਕਰ ਰਹੀ ਹੈ। ਮੇਰੇ ਖਿਆਲ ਬਾਕੀ ਲੈਂਡਰਸ ਵੀ ਇਹ ਕੁਛ ਕਰ ਰਹੇ ਹੋਣੇ ਆ। ਟੀਡੀ ਬੈਂਕ ਬਾਰੇ ਤਾਂ ਮੈਨੂੰ ਪਤਾ ਕਿਉਂਕਿ ਮੇਰੀ ਖੁਦ ਮੌਰਗੇਜ ਟੀਡੀ ਨਾਲ ਆ। ਸੋ ਚੌਥੇ ਕੁਆਰਟਰ ਦੀ ਜਿਹੜੀ ਇਹਨਾਂ ਦੀ ਆਪਣੀ ਅਰਨਿੰਗ ਰਿਪੋਰਟ ਹੈਗੀ ਆ, ਬੈਂਕ ਨੇ ਇਹ ਦੱਸਿਆ ਕਿ 14% ਜਿਹੜੀਆਂ ਇਹਨਾਂ ਦੀਆਂ ਫਿਕਸਡ ਪੇਮੈਂਟ ਵੇਰੀਏਬਲ ਰੇਟ ਮੌਰਗੇਜ ਹੈਗੀਆਂ ਨੇ ਉਹ ਕਰੰਟਲੀ ਨੈਗੇਟਿਵ ਐਮੋਟੇਸ਼ਨ ਚੱਲ ਰਹੀਆਂ, ਸਿਰਫ 14%। ਮਤਲਬ ਇਹ ਹੈ ਕਿ ਉਹਨਾਂ ਜਿਹੜੀ ਮੰਥਲੀ ਪੇਮੈਂਟ ਹੈਗੀ ਆ ਉਹ ਪੂਰਾ ਇੰਟਰਸਟ ਵੀ ਕਵਰ ਨਹੀਂ ਕਰ ਰਹੀ, ਉਹ ਜਿਹੜਾ ਉਹ ਉਹਨਾਂ ਦੇ ਪ੍ਰਿੰਸੀਪਲ ਬੈਲੈਂਸ ਦੇ ਵਿੱਚ ਐਡ ਕੀਤਾ ਜਾ ਰਿਹਾ। ਇਹ 18% ਤੋਂ ਘਟ ਕੇ 14% 'ਤੇ ਆ ਗਿਆ ਪਿਛਲੇ ਕੁਆਰਟਰ ਤੋਂ ਹੁਣ ਦੀ ਗੱਲ ਕਰ ਰਹੇ ਹਾਂ। ਸੋ ਇਹ ਜਿਹੜਾ ਪੋਜ਼ੀਟਿਵ ਐਕਸ਼ਨ ਹੈਗਾ ਉਹਦੇ ਨਾਲ ਉਹ ਆਪਣੇ ਆਪ ਨੂੰ ਸੇਫ ਕਰਕੇ ਚੱਲ ਰਹੇ ਆ। ਉਹ ਕਹਿੰਦੇ ਆ ਕਿ ਇਹ ਜਿਹੜਾ ਬੀਮੋ ਅਤੇ CABS ਨਾਲ ਇੱਕ ਟਰੈਂਡ ਆ ਜਿਹੜੇ ਕਿ ਫਿਕਸਡ ਪੇਮੈਂਟ ਵੇਰੀਏਬਲ ਰੇਟ ਮੌਰਗੇਜ ਕਰਦੇ ਆ ਅਤੇ ਉਹਨਾਂ ਨੂੰ ਨੈਗੇਟਿਵਲੀ ਐਮੋਰਟਾਈਜ਼ ਕਰਨ ਦੀ ਪਰਮਿਸ਼ਨ ਵੀ ਦਿੰਦੇ ਆ। ਕਿ ਕਰਨ ਕੀ ਵਿਚਾਰੇ, ਜਦੋਂ ਇਹ ਮੌਰਗੇਜ ਦਾ ਰੈਨੇਬਲ ਆਉਣਾ ਹੈ, ਜਿਹੜਾ ਐਮੋਰਟੇਸ਼ਨ ਪੀਰੀਅਡ ਹੈਗਾ ਉਹ ਵਾਪਸ ਜੋ ਵੀ ਕੰਟਰੈਕਟ ਪੀਰੀਅਡ ਹੈਗਾ ਉਸ 'ਤੇ ਰੀਸੈਟ ਹੋ ਜਾਣਾ। ਉਦੋਂ ਕੀ ਹੋਣਾ ਕਿ ਇਹਨਾਂ ਦੀਆਂ ਮੌਰਗੇਜਾਂ ਜਿਹੜੀਆਂ ਬੜੀਆਂ ਵੱਧ ਜਾਣੀਆਂ।
ਹੁਣ ਕਹਿੰਦੇ ਆ ਜਿਹੜੀਆਂ TD ਦੀਆਂ ਰੈਜ਼ੀਡੈਂਸ਼ੀਅਲ ਮੌਰਗੇਜ ਹੈਗੀਆਂ ਨੇ, ਜਿਨ੍ਹਾਂ ਦੀ ਐਮੋਰਟੇਸ਼ਨ ਰਹਿੰਦੀ ਆ, ਉਹਦਾ ਕੀ ਹਿਸਾਬ ਕਿਤਾਬ ਹੈ। 15 ਤੋਂ 20 ਸਾਲ ਦੀ ਜਿਹੜੀ ਐਮੋਰਟੇਸ਼ਨ ਰਹਿੰਦੀ ਆ, Q4 2022, Q3 2023 ਤੇ Q4 2023 ਦਾ ਕੰਪੈਰੀਜ਼ਨ ਹੈਗਾ ਕਿ 2022 ਦੇ ਚੌਥੇ ਕੁਆਰਟਰ ਦੇ ਵਿੱਚ 13.5% ਸੀਗੀਆਂ ਜੀ ਰਿਮੇਨਿੰਗ ਜਿਹੜੀਆਂ ਮੌਰਗੇਜਸ ਪੋਰਟਫੋਲੀਓ, ਤੇ Q3 'ਚ ਵੀ 13.7 ਤੇ ਗਈਆਂ, Q4 'ਚ 14.1 ਤੇ ਆ ਗਈਆਂ। ਜਿਹੜੀਆਂ 20 ਤੋਂ 25 ਸਾਲ ਦੀ ਐਮੋਰਟੇਸ਼ਨ ਰਹਿੰਦੀ ਆ, 29.5% ਜਿਹੜੀਆਂ ਉਹ ਰਹਿ ਗਈਆਂ ਜੀ ਉਹਨਾਂ ਦੀ ਐਮੋਰਟੇਸ਼ਨ। 29.5% ਦਾ ਪੋਰਟਫੋਲੀਓ ਰਹਿ ਗਿਆ, 29.3 ਦਾ ਰਹਿ ਗਿਆ 2023 ਦੇ ਥਰਡ ਕੁਆਰਟਰ, ਤੇ 31.5 ਰਹਿ ਗਿਆ 2024 ਦੇ ਫੋਰਥ ਕੁਆਰਟਰ ਦੇ ਵਿੱਚ। ਹਲੇ ਚੱਲ ਹੀ ਰਿਹਾ ਕੁਆਰਟਰ ਬੇਸਿਕਲੀ। ਤੇ 25 ਤੋਂ 30 ਸਾਲ ਦੀ ਜਿਹੜੀ ਐਮੋਰਟੇਸ਼ਨ ਹੈਗੀ ਆ, ਉਹ ਮੌਰਗੇਜ ਹੈਗੀ 19.2%, 22.3%, 24.6%। ਜਿਹੜੇ 35 ਸਾਲ ਜਾਂ 30 ਤੋਂ 35 ਸਾਲ ਦੇ ਵਿੱਚ ਹੈਗੀਆਂ, ਉਹ ਸਿਰਫ ਤੇ ਸਿਰਫ ਚੌਥੇ ਕੁਆਰਟਰ ਦੇ ਵਿੱਚ 2022 ਦੇ ਵਿੱਚ 3.7 ਸੀਗੀਆਂ, 2.9 ਹੋਈਆਂ 2023 ਦੇ ਤੀਜੇ ਕੁਆਰਟਰ ਤੇ, 1.4 ਤੇ ਆਈਆਂ ਚੌਥੇ ਕੁਆਰਟਰ 2023 ਦੇ ਵਿੱਚ। 35 ਸਾਲਾਂ ਜਾਂ ਇਸ ਤੋਂ ਉੱਪਰ ਦੀਆਂ ਜਿਹੜੀਆਂ ਐਮੋਰਟੇਸ਼ਨ ਹੈਗੀਆਂ ਨੇ, ਉਹਦਾ ਪੋਰਟਫੋਲੀਓ 25.2% ਸੀਗਾ 2022 ਦੇ ਵਿੱਚ, ਘਟ ਕੇ 22.8% ਆ ਗਿਆ ਜੀ Q3 2023 'ਚ, 19.2 ਆ ਗਿਆ ਘਟ ਕੇ Q4 ਦੇ ਵਿੱਚ। ਇਹ ਜਿਹੜਾ ਡੇਟਾ ਹੈਗਾ, ਇਹ ਸਾਰਾ ਸਾਡੇ ਕੋਲੋਂ ਕੈਨੇਡੀਅਨ ਮੌਰਗੇਜ ਟ੍ਰੈਂਡ ਦੇ ਹਵਾਲੇ ਨਾਲ ਅਸੀਂ ਤੁਹਾਡੇ ਸਾਹਮਣੇ ਸਾਂਝਾ ਕਰਦੇ ਹਾਂ, ਤੇ ਇਹਦੀ ਕੋਈ ਅਸੀਂ ਰਿਪਰੈਜ਼ੈਂਟੇਸ਼ਨ ਨਹੀਂ ਦਿੰਦੇ ਜਾਂ ਵਾਰੰਟੀ ਨਹੀਂ ਦਿੰਦੇ ਕਿ ਇਹ 100% ਸੋਨੇ ਵਰਗਾ। ਤੁਸੀਂ ਇਹਦੀ ਡਿਟੇਲ ਜਿਹੜੀ ਆ ਉਹ ਚੈੱਕ ਕਰ ਸਕਦੇ ਹੋ ਆਪਣੇ ਪ੍ਰੋਫੈਸ਼ਨਲ ਦੇ ਨਾਲ ਗੱਲਬਾਤ ਕਰਕੇ, ਭਈ ਇਹ ਕਿੱਦਾਂ ਚੱਲ ਰਿਹਾ, ਕੀ ਇਹਦਾ ਹਿਸਾਬ ਕਿਤਾਬ ਹੈ, ਐਂਡ ਦੈਨ ਯੂ ਟੇਕ ਇਟ ਫਰੋਮ ਦੇਅਰ। RBC ਦੇ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਜੀ ਬਲੈਕ ਫਰਾਈਡੇ ਦੀ ਜਿਹੜੀ ਸਪੈਂਡਿੰਗ ਹੈ, ਉਹਨੇ ਉੱਪਰ ਨੂੰ ਤਾਂ ਨੂੰ ਚੜ੍ਹ ਕੇ ਹੈਰਾਨ ਕਰ ਦਿੱਤਾ, ਹਾਲਾਂਕਿ ਜਿਹੜੀ ਮੈਕਰੋ ਬੈਕਡ੍ਰੌਪ ਉਹ ਸੌਫਟਨ ਹੋ ਰਹੀ ਸੀ। ਰਿਟੇਲ ਸੇਲਸ ਜਿਹੜੀਆਂ ਨੇ ਨਵੰਬਰ ਦੇ ਵਿੱਚ ਜਿਹੜੀ ਹੋਲੀਡੇ ਟਾਈਮ ਸੀਗਾ, ਜਿਹੜਾ ਹੋਲੀਡੇ ਸ਼ਾਪਿੰਗ ਪੀਰੀਅਡ ਸੀਗਾ, ਇਹ ਉੱਪਰ ਚਲੀਆਂ ਗਈਆਂ। ਕਹਿੰਦੇ ਆ ਕਿ ਜੇ ਐਡਜਸਟ ਵੀ ਕਰ ਲਈਏ ਇਨਫਲੇਸ਼ਨ ਦੇ ਹਿਸਾਬ ਨਾਲ, ਰੀਅਲ ਰਿਟੇਲ ਸੇਲ ਦੇ ਹਿਸਾਬ ਨਾਲ ਆਟੋਜ਼ ਨੂੰ ਕੱਢ ਕੇ, were tracking an increase relative to October. Clothing stores and gasolines were responsible for the bulk of this increase. Canadians ਕਹਿੰਦੇ ਆ ਕਿ were out looking for deals on Black Friday. RBC ਕਾਰਡ ਹੋਲਡਰ ਡੇਟਾ ਨੇ ਇਹਨਾਂ ਨੂੰ ਸੁਜੈਸਟ ਕੀਤਾ ਕਿ ਜਿਹੜੀ ਹੌਲੀਡੇ ਸਪੈਂਡਿੰਗ ਸੀਗੀ ਉਹ 7% ਅੰਦਾਜ਼ਨ ਉੱਪਰ ਉੱਠੀ ਆ ਫਰੋਮ ਦਾ ਈਵ ਆਫ ਬਲੈਕ ਫਰਾਈਡੇ ਥਰੂ ਸਾਈਬਰ ਮੰਡੇ ਫਰੋਮ ਈਅਰ ਅਗੋ ਲੈਵਲ। ਪਿਛਲੇ ਸਾਲ ਦੇ ਨਾਲੋਂ ਇਹ 7% ਟੇਕ ਅਪ ਕੀਤੀ ਹੈ। ਤੇ ਮੈਕਲਮ ਸਾਹਿਬ ਆਰ ਯੂ ਲਿਸਨਿੰਗ, ਕਹਿੰਦੇ ਆ ਕਿ ਜਿਹੜੇ ਹੁਣ ਰੀਸੈਂਟ ਈਅਰਸ ਹੈਗੇ ਆ, ਸ਼ਾਪਰਸ ਹੈਵ ਡਿਵੋਟਡ ਲੈਸ ਆਫ ਦੇਅਰ ਬਲੈਕ ਫਰਾਈਡੇ ਸਪੈਂਡਿੰਗਸ ਟੂ ਇਲੈਕਟ੍ਰੋਨਿਕਸ। ਇਸ ਤੋਂ ਪਹਿਲਾਂ 13% ਬਲੈਕ ਫਰਾਈਡੇ ਵੀਕਐਂਡ ਪਰਚੇਜ਼ ਜਿਹੜੀਆਂ ਨੇ ਉਹ ਇਲੈਕਟ੍ਰੋਨਿਕ ਗੁੱਡ ਸੀਗੀਆਂ, ਇਸ ਵਕਤ ਸਿਰਫ 8.5% ਤੇ ਆ ਗਈਆਂ। ਸੋ ਬੰਦਿਆਂ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਇਲੈਕਟ੍ਰੋਨਿਕ ਲੈਣੀਆਂ, ਜਨਾਨੀਆਂ ਨੂੰ ਲੈ ਲੈਣ ਸੂਟ, ਆਪਣੇ ਕਹਿੰਦੇ ਕੱਪੜੇ। ਕੈਨੇਡੀਅਨ ਨੇ ਜਵੈਲਰੀ 'ਤੇ ਵੀ ਇਸ ਸਾਲ ਘੱਟ ਖਰਚ ਕੀਤਾ, ਠੀਕ ਹੈ ਜੀ। ਉਹ ਲਗਜ਼ਰੀ ਗਿਫਟ ਨੂੰ ਸਿਰਫ ਨਸੈਸਿਟੀ ਦੇ ਉੱਤੇ ਕਨਵਰਟ ਕਰਤਾ, ਜਿਵੇਂ ਕਲੋਥਿੰਗ ਐਮਿਡਸ ਹਾਈਐਸਟ ਹਾਊਸ ਹੋਲਡ ਡੈਟ ਸਰਵਿਸਿੰਗ ਕਾਸਟ ਜਿਹੜੀਆਂ ਨੇ। ਛੁੱਟੀਆਂ ਦੇ ਆਉਂਦੇ ਆਉਂਦੇ ਸਪੈਂਡਿੰਗ ਜਿਹੜੀ ਆ ਉਹ ਵੱਧਦੀ ਗਈ ਹੈ, ਪਰ ਓਵਰਆਲ ਰੀਅਲ accommodation and food services spending is looking flat so far in Q4 ਫਿਲਹਾਲ ਜਿਹੜਾ ਚੱਲ ਰਿਹਾ। ਟਰੈਵਲ ਸਪੈਂਡਿੰਗ ਜਿਹੜੀ ਹੈ ਉਹ ਨਵੰਬਰ ਦੇ ਵਿੱਚ ਸਟਰੋਂਗ ਰਹੀ, ਜਿਹਨੇ ਕਿ ਇਹ ਦੱਸਿਆ ਕਿ ਜੀ ਬੁਕਿੰਗ ਜਿਹੜੀਆਂ ਨੇ ਹੌਲੀਡੇਜ਼ ਤੋਂ ਪਹਿਲਾਂ ਹੋਣੇ ਸ਼ੁਰੂ ਹੋ ਗਏ। ਹੁਣ ਤੁਹਾਨੂੰ ਪਤਾ ਨਾ, ਜਦੋਂ ਤੁਸੀਂ ਕ੍ਰੈਡਿਟ ਕਾਰਡ ਖਰਚਦੇ ਹੋ ਤਾਂ ਇਹਨਾਂ ਕੰਪਨੀਆਂ ਨੂੰ ਤੁਹਾਡੇ ਬਾਰੇ ਹਰ ਇੱਕ ਚੀਜ਼ ਪਤਾ ਹੁੰਦੀ ਹੈ ਕਿ ਤੁਸੀਂ ਕਿਹੜੀ ਜਗ੍ਹਾ 'ਤੇ ਕੀ ਪੈਸੇ ਖਰਚਦੇ ਹੋ। ਤੀਜੇ ਕੁਆਰਟਰ ਦੀਆਂ ਜਿਹੜੀਆਂ ਵਿਕਰੀਆਂ ਹੋਈਆਂ
ਆਟੋ ਜੇ ਕੱਢਦੀ ਉਹਦੇ ਵਿੱਚੋਂ, ਉਹ ਕਹਿੰਦੇ ਆ ਕਿ ਉਹ ਘਟੀਆਂ ਪਿਛਲੇ ਕੁਆਟਰ ਦੇ ਨਾਲੋਂ ਕੋਈ 1.8% ਦੇ ਨੇੜੇ ਤੇੜੇ, ਜੇ ਇਸ ਨੂੰ ਪੂਰੇ ਸਾਲ ਦੇ ਉੱਤੇ ਸਪੈਨ ਕਰ ਦਈਏ, ਇਨਫਲੇਸ਼ਨ ਜਿਹੜੀ ਆ ਉਹਦੇ 'ਚ ਐਡਜਸਟ ਕਰ ਦਿੱਤੀ। ਸੋ ਕਹਿੰਦੇ ਆ ਕਿ ਹਲੇ ਤੱਕ ਤੇ ਚੌਥਾ ਕੁਆਟਰ ਜਿਹੜਾ ਬੜਾ ਵਧੀਆ ਦਿਖ ਰਿਹਾ। ਦੇਖਦੇ ਹਾਂ ਕਿ ਇਹ ਕਿੰਨਾ ਵਧੀਆ ਦਿਖਦਾ ਅੱਗੇ ਜਾ ਕੇ। ਸੋ ਜੁਐਲਰੀ ਦੇ ਉੱਤੇ ਖਰਚੇ ਘੱਟ ਹੋਏ ਜੀ। ਰੈਸਟੋਰੈਂਟ ਦੀ ਸਪੈਂਡਿੰਗ ਜਿਹੜੀ ਆ ਉਹ ਤਕਰੀਬਨ ਥੋੜ੍ਹੀ ਜਿਹੀ ਉੱਪਰ ਗਈ ਆ, ਮਾਮੂਲੀ ਜੀ 3 ਜੀ, ਪਰ ਮੋਰ ਲੈਸ ਜਿਹੜੀ ਆ ਉਹ ਟਿਕੀ ਆ। ਜਿਹੜੀ ਟਰੈਵਲ ਸਪੈਂਡਿੰਗ ਆ ਉਹ ਥੋੜ੍ਹੀ ਜਿਹੀ ਵਧੀ ਆ ਪਹਿਲਾਂ ਨਾਲੋਂ। ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਰੀਆਂ ਜਿਹੜੀਆਂ ਤੁਹਾਡੇ ਸਾਹਮਣੇ ਅਸੀਂ ਰੱਖੀਆਂ ਨੇ। ਇਹਦੇ ਬਾਅਦ ਤੁਸੀਂ ਆਪਣਾ ਕੀ ਫੈਸਲਾ ਲੈਣਾ ਤੁਸੀਂ ਜਾਣੋ। ਇੱਕ ਖਬਰ ਪਬਲਿਸ਼ ਹੋਈ ਸੀ ਚਾਈਲਡ ਕੇਅਰਸ ਦੇ ਬਾਰੇ ਕਿ ਚਾਈਲਡ ਕੇਅਰ ਦੇ ਉੱਤੇ ਕੀ ਹਿਸਾਬ ਲੱਗੇ ਆ। ਅਤੇ ਮੇਰੇ ਕੋਲ ਇੱਕ ਡਾਟਾ ਮਿਲਿਆ ਮੈਨੂੰ, ਜਿਹਦੇ 'ਤੇ ਚਾਈਲਡ ਕੇਅਰ ਅਰੇਂਜਮੈਂਟ ਬੱਚਿਆਂ ਦਾ 0 ਤੋਂ 25 ਸਾਲ, 0 ਤੋਂ 5 ਸਾਲ 2023 ਦੇ ਵਿੱਚ 0 ਤੋਂ 5 ਸਾਲ ਦੇ ਚਾਈਲਡ ਕੇਅਰ ਅਰੇਂਜਮੈਂਟ 'ਚ ਬੱਚਿਆਂ ਦੇ, ਉਹਦੇ ਬਾਰੇ ਕੋਈ ਜਾਣਕਾਰੀ ਆਈ ਹੈ ਕਿ 0 ਤੋਂ 5 ਸਾਲ ਤੱਕ ਦੇ ਬੱਚਿਆਂ ਦੇ ਉੱਤੇ ਕੀ ਹਿਸਾਬ ਕਿਤਾਬ ਹੈਗਾ। ਕਹਿੰਦੇ 2023 ਦੇ ਵਿੱਚ ਅੱਧੇ ਤੋਂ ਥੋੜ੍ਹਾ ਜਿਹਾ ਉੱਪਰ ਬੱਚੇ ਜਿਹੜੇ ਹੈਗੇ ਆ, ਜਿਨ੍ਹਾਂ ਦੀ ਉਮਰ 0 ਤੋਂ 5 ਸਾਲ ਦੱਸੀ ਗਈ ਹੈ, ਉਹਨਾਂ ਨੂੰ ਚਾਈਲਡ ਕੇਅਰ ਦੇ ਵਿੱਚ ਦਾਖਲ ਕੀਤਾ ਗਿਆ। ਇਹ 2022 ਦੇ ਨੰਬਰਾਂ ਤੋਂ ਤਕਰੀਬਨ 52% ਜ਼ਿਆਦਾ। ਪਰ 2019 ਕੋਵਿਡ ਤੋਂ ਪਹਿਲਾਂ ਉਸ ਤੋਂ ਘੱਟ ਆ, ਉਦੋਂ 60% ਸੀਗੀ। ਸੋ ਇਹ ਹੈਗੀ ਆ ਪ੍ਰਪੋਰਸ਼ਨ ਆਫ ਚਿਲਡਰਨ 0 to 5 years in a licensed or unlicensed child care arrangement in Canada। 2019 ਦੇ ਵਿੱਚ 60% ਸੀ, 2020 ਦੇ ਵਿੱਚ 52% ਸੀ, 2022 ਦੇ ਵਿੱਚ 52% ਸੀ, 2023 ਦੇ ਵਿੱਚ 56% ਸੀ। ਸੋ 52 ਤੋਂ ਵੱਧ ਕੇ 56 ਤੇ ਚਲੀ ਗਈ 2022 ਤੋਂ 2023 ਦੇ ਵਿੱਚ। 4% ਬੱਚੇ ਜਿਹੜੇ ਆ ਉਹ ਜ਼ਿਆਦਾ ਚਾਈਲਡ ਕੇਅਰ ਦੇ ਵਿੱਚ ਦਾਖਲ ਕੀਤੇ ਗਏ। ਜਿਹੜੀ ਸੈਂਟਰ ਬੇਸਡ ਚਾਈਲਡ ਕੇਅਰ ਹੈਗੀ ਆ, ਉਹ ਕਹਿੰਦੇ ਆ ਪ੍ਰੀ ਪੈਂਡੈਮਿਕ ਲੈਵਲ ਤੋਂ ਵੀ ਉੱਪਰ ਚਲੀ ਗਈ। ਪਰ ਜਿਹੜੀ ਘਰਾਂ ਵਿੱਚ ਬੱਚਿਆਂ ਨੂੰ ਰੱਖਿਆ ਗਿਆ, ਉਹ ਹਲੇ ਵੀ ਕਹਿੰਦੇ ਆ 2019 ਦੇ ਸਟੈਂਡਰਡ ਨਾਲੋਂ ਘੱਟ ਸੀ। ਸੋ ਜਿਵੇਂ ਡੇ ਕੇਅਰ ਸੈਂਟਰ ਹੋ ਗਿਆ, ਉਹਦੇ 'ਚ ਕੀ ਹੋਇਆ ਕਿ 31% 2019 ਦੇ ਵਿੱਚ ਸੀਗੀ ਤਾਦਾਦ, ਅਤੇ 34% 2023 ਦੇ ਵਿੱਚ ਦਰਜ ਕੀਤੀ ਗਈ। ਹੋਮ ਬੇਸਡ ਜਿਹੜੇ ਚਾਈਲਡ ਕੇਅਰ ਪਲੇਸਿਸ ਹੈਗੀਆਂ ਨੇ, ਉੱਥੇ 2019 ਦੇ ਵਿੱਚ 12% ਸੀ, ਅਤੇ ਘੱਟ ਕੇ 2023 ਦੇ ਵਿੱਚ 9% ਦੇ ਉੱਤੇ ਆ ਗਈ। ਇਹਦਾ ਮਤਲਬ ਲੋਕੀ ਜਿਹੜੇ ਆ ਸੈਂਟਰਸ ਨੂੰ ਜ਼ਿਆਦਾ ਪ੍ਰੈਫਰੈਂਸ ਦੇ ਰਹੇ ਆ ਓਵਰ ਹੋਮ ਬੇਸਡ ਚਾਈਲਡ ਕੇਅਰ। ਕੋਈ 26% ਜਿਹੜੇ ਬੱਚੇ ਹੈਗੇ ਆ ਜਿਹੜੇ ਚਾਈਲਡ ਕੇਅਰ 'ਚ ਨਹੀਂ ਜਾ ਸਕੇ, ਉਹ ਵੇਟਿੰਗ ਲਿਸਟ 'ਤੇ ਸੀਗੇ। 2022 ਦੇ ਵਿੱਚ ਇਹ ਵੇਟਿੰਗ ਲਿਸਟ ਜਿਹੜੀ ਆ ਉਹ 19% ਦੱਸੀ ਗਈ ਆ। 19% ਤੋਂ 2023 'ਚ 26% 'ਤੇ ਇਹ ਚਲੇਗੀ। ਪੇਰੈਂਟਸ ਦਾ ਖਰਚਾ ਕਿੰਨਾ ਕੁ ਹੋਇਆ, ਉਹ ਕਹਿੰਦੇ ਆ ਕਿ ਉਹ ਘਟ ਗਿਆ 2022 ਤੋਂ 2023 ਦੇ ਵਿੱਚ। ਦਿਸ ਇਜ਼ ਫਿਨੋਮੀਨਲ। ਕਹਿੰਦੇ 2022 ਦੇ ਵਿੱਚ $649 ਪਰ ਚਾਈਲਡ ਐਕਸਪੈਂਸ ਸੀਗਾ, ਪਰ 2023 ਦੇ ਵਿੱਚ ਸਿਰਫ ਐਵਰੇਜ ਮੰਥਲੀ ਪੇਰੈਂਟਲ ਐਕਸਪੈਂਸਿਸ in current dollars for their main full-time child care arrangement 0 to 5 year children excluding the territories। ਟੈਰੀਟਰੀਜ਼ ਨੂੰ ਨਹੀਂ ਇਹਦੇ 'ਚ ਕੰਸੀਡਰ ਕੀਤਾ। ਸੋ $544 ਖਰਚਾ ਆਇਆ। ਤਕਰੀਬਨ ਕਹਿ ਲਓ ਕਿ $105 ਪਰ ਚਾਈਲਡ ਘੱਟ ਪੇ ਕੀਤਾ, which seems to be a pretty good deal, right? ਇਹ ਹੁਣ ਕਿਉਂ ਘਟਿਆ ਆਈ ਡੋਂਟ ਨੋ, ਕਿਉਂਕਿ ਇਹ ਜਿਹੜਾ ਇਹਦੇ ਕਈ ਵੇਰੀਏਬਲ ਹੋ ਸਕਦੇ ਆ। ਤੁਹਾਨੂੰ ਕੀ ਲੱਗਦਾ ਕਿ ਡਾਟਾ ਕਿਉਂ ਘਟਿਆ? ਸੋ ਯੂ ਆਰ ਮੋਰ ਦੈਨ ਵੈਲਕਮ ਟੂ ਟਾਕ ਅਬਾਊਟ ਦਿਸ। ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੁਹਾਡੀ ਕੋਈ ਵੀ ਜਾਣਕਾਰੀ ਹੈਗੀ ਆ, ਵੀ ਆਰ ਲੁਕਿੰਗ ਟੂ ਹੀਅਰ ਫਰੋਮ ਯੂ। 2022 ਦੇ ਵਿੱਚ ਇੱਕ ਨਵੰਬਰ 29, 2023 ਨੂੰ ਡੇਟਾ ਅਪਡੇਟ ਕੀਤਾ ਗਿਆ ਹੋਮਿਸਾਈਡ ਇਨ ਕੈਨੇਡਾ 2022। ਠੀਕ ਹੈ ਜੀ। ਉਹ ਕਹਿੰਦੇ ਆ ਪੂਰੇ ਕੈਨੇਡਾ ਦੇ ਵਿੱਚ
876 ਕਤਲ ਦੇ ਕੇਸ ਦਰਜ ਕੀਤੇ ਗਏ, ਰਿਪੋਰਟ ਕੀਤੇ ਗਏ। 2021 ਦੇ ਵਿੱਚ ਨੈਸ਼ਨਲ ਹੋਮਿਸਾਈਡ ਰੇਟ ਇਨਕਰੀਜ਼ਡ ਬਾਈ 8% ਟੂ 2.25 ਹੋਮਿਸਾਈਡਸ ਪਰ 100,000 ਪਾਪੂਲੇਸ਼ਨ। ਠੀਕ ਹੈ ਜੀ। ਕੈਨੇਡਾ ਦੇ ਵਿੱਚ 874, ਨੇਸ਼ਨ ਵਾਈਡ। ਓਨਟਾਰੀਓ ਦੇ ਵਿੱਚ 288 ਦਰਜ ਕੀਤੇ ਗਏ ਆ। ਓਨਟਾਰੀਓ ਤੋਂ ਬਾਅਦ ਜਿਹੜਾ ਅਗਲਾ ਪ੍ਰੋਵਿੰਸ ਜਿਹਦੇ ਵਿੱਚ ਜ਼ਿਆਦਾ ਕਤਲ ਦਰਜ ਕੀਤੇ ਗਏ ਆ ਜੀ, ਉਹ ਹੈਗਾ ਜੀ ਬ੍ਰਿਟਿਸ਼ ਕੋਲੰਬੀਆ। ਉਸ ਤੋਂ ਤੀਸਰੇ ਨੰਬਰ 'ਤੇ ਹੈਗਾ ਜੀ ਜਿਹੜਾ ਤੁਹਾਡਾ ਇੱਕ ਮਿੰਟ ਠਹਿਰੋ ਜੀ, ਅਲਬਰਟਾ। ਠੀਕ ਹੈ ਜੀ। ਅਲਬਰਟਾ 119 ਕੇਸਿਸ ਦਰਜ ਕੀਤੇ ਗਏ। ਫਿਰ ਉਸ ਤੋਂ ਥੱਲੇ ਆ ਗਿਆ ਜੀ ਕਿਬੈਕ। ਸੋ ਬੇਸਿਕਲੀ ਓਨਟਾਰੀਓ, BC, ਅਲਬਰਟਾ ਅਤੇ ਕਿਬੈਕ, ਇਹੀ ਜਿਹੜੇ ਮੇਜਰ ਪਾਰਟਿਸਪੈਂਟਸ ਹੈਗੇ ਆ। ਨਿਊਨਮਵਤ ਟੈਰੀਟਰੀ ਦੇ ਵਿੱਚ ਰੇਟ ਐਕਚੁਅਲੀ ਘਟਿਆ, 1% ਘਟਿਆ ਪਹਿਲਾਂ ਨਾਲੋਂ। 1% ਨਹੀਂ, ਸੋਰੀ, ਇੱਕੋ ਹੈ, -1। ਠੀਕ ਹੈ ਜੀ। ਸੋ ਇਹ ਡੇਟਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੈ। ਇਹ ਮਤਲਬ ਘਟੇ ਆ। 2021 'ਚ ਮੇਰਾ ਖਿਆਲ 1 ਤੋਂ ਜ਼ਿਆਦਾ ਹੋਣੇ ਆ ਅਤੇ ਹੁਣ ਘਟੇ ਆ। 2021 ਦੇ ਵਿੱਚ 2021 ਤੋਂ ਓਨਟਾਰੀਓ 'ਚ 7 ਮਰਡਰ ਕੇਸਿਸ ਵੱਧ ਗਏ ਆ। BC 'ਚ 2021 ਤੋਂ ਵਧੇ ਆ 30। ਠੀਕ ਹੈ ਜੀ। ਕਿਬੈਕ ਦੇ ਵਿੱਚ 20 ਵਧੇ ਆ। ਓਵਰਆਲ ਕੈਨੇਡਾ 78 ਵਧੇ ਆ। ਜਿਹੜੇ ਇਹਦੇ 'ਚ ਯੂਥ ਅਕਿਊਜ਼ ਕੀਤੇ ਗਏ ਆ ਹੋਮਿਸਾਈਡ ਦੇ ਵਿੱਚ 2022 ਦੇ ਵਿੱਚ, it showed a relatively large increase from the previous 10-year average 39. ਇਹ ਕਹਿੰਦੇ ਆ ਕਿ it is due to rise in homicide incidents involving multiple accused individuals younger than 18 years. Okay, so rate per 10,000 ਕਿੰਨੇ ਯੂਥ ਜਿਹੜੇ ਆ ਅਕਿਊਜ਼ ਕੀਤੇ ਗਏ? 39 ਕੀਤੇ ਗਏ ਸੀ 2012-2021 ਦੇ ਵਿੱਚ, 33 ਕੀਤੇ ਗਏ ਸੀਗੇ 2021 ਦੇ ਵਿੱਚ, 90 ਯੂਥ ਕੀਤੇ ਗਏ ਆ 2022 ਦੇ ਵਿੱਚ। ਸੋ ਦਿਸ ਇਜ਼ ਇਨਕਰੀਜ਼ਿੰਗ। ਗੈਂਗ ਰਿਲੇਟਿਡ ਹੋਮਿਸਾਈਡ ਜਿਹੜੇ ਆ ਉਹ 23% ਜਿਹੜੇ ਆ ਉਹ ਹੈਗੇ ਆ ਆਫ ਆਲ ਹੋਮਿਸਾਈਡਸ। 40% ਜਿਹੜੇ ਆ ਫਾਇਰ ਆਰਮ ਰਿਲੇਟਿਡ ਹੋਮਿਸਾਈਡਸ ਹੈਗੇ ਆ, ਜਿਹੜੇ ਕਿ 41% ਆਫ ਆਲ ਹੋਮਿਸਾਈਡਸ ਹੈਗੇ ਆ। ਫਿਰ ਕਹਿੰਦੇ ਜੀ ਗਨ ਵਾਇਲੈਂਸ ਨੂੰ ਕਿੱਦਾਂ ਕੰਟਰੋਲ ਕੀਤਾ ਜਾਣਾ। Nearly 50% of homicides are the gun violence cases. Quarter of victims, 27%, were identified as indigenous, portion similar to the previous year. 31% ਜਿਹੜੇ victim ਹੈਗੇ ਆ, they were identified as racialized persons, continue to account for approximately 1/3 of all victims. Firearm ਜਿਹੜੇ ਆ ਸਿਰਫ 19% homicide incidents ਦੇ ਵਿੱਚ ਰਿਕਵਰ ਕੀਤੇ ਗਏ, with an average of 2 firearms seized per incident. ਇਹ ਡੇਟਾ ਜਿਹੜਾ ਤੁਹਾਡੇ ਅੱਗੇ, ਇਹ ਸਾਰੇ ਡੇਟਾ ਜਿਹੜੇ ਆ ਸਟੈਟਸ ਕੈਨੇਡਾ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਆ। ਸੋ ਡਿਸਟਰਬਿੰਗ ਹੈਗੀ ਹੈ ਜੀ, ਕਿਉਂਕਿ 50% ਜਿਹੜੀਆਂ ਕਤਲ ਹੋ ਰਹੇ ਆ ਉਹਦੇ 'ਚ ਫਾਇਰਆਰਮ ਯੂਜ਼ ਕੀਤੇ ਜਾਂਦੇ ਆ। ਮੇਰਾ ਖਿਆਲ ਈਜ਼ੀ ਹੈਗੇ ਆ, ਦੂਰੋਂ ਤੁਸੀਂ ਬੰਦੇ ਨੂੰ ਸ਼ੂਟ ਕਰ ਸਕਦੇ ਹੋ, ਹੈਂਡ ਕੰਬਾਟ 'ਤੇ ਰਹਿੰਦੀ ਨਹੀਂ। ਬਟ ਦਿਸ ਇਜ਼ ਅਨਫੋਰਚੂਨੇਟ, ਦਿਸ ਇਜ਼ ਹਾਊ ਥਿੰਗਸ ਆਰ ਇਵੋਲਵਿੰਗ। 78 ਮਰਡਰ ਕੇਸ ਜਿਹੜੇ ਆ ਵਧੇ ਆ ਪਿਛਲੇ 2021 ਤੋਂ। ਇਟ ਇਜ਼ ਅਨਫੋਰਚੂਨੇਟ ਜੀ, ਇਟ ਸ਼ੁੱਡ ਸਟਾਪ, ਪਰ ਕਿੱਦਾਂ ਵੀ ਨੋਬਡੀ ਨੋਜ਼ ਦੈਟ। ਸੋ ਇਹ ਜਿਹੜਾ ਡੇਟਾ ਹੈਗਾ ਤੁਹਾਡੇ ਕੋਲ, ਅਗੇਨ ਅਸੀਂ ਸਟੈਟਸ ਕੈਨੇਡਾ ਦੇ ਹਵਾਲੇ ਨਾਲ ਤੁਹਾਡੇ ਅੱਗੇ ਪੇਸ਼ ਕੀਤਾ ਜੀ। ਸਾਨੂੰ ਇਹਦੇ ਉੱਤੇ ਅਸੀਂ ਚਾਹਾਂਗੇ ਤੁਹਾਨੂੰ ਗਰੰਟੀ ਦਈਏ, ਪਰ ਨਹੀਂ ਦੇ ਸਕਦੇ। ਰੀਅਲ ਅਸਟੇਟ ਦਾ ਜਿਹੜਾ ਕਾਨੂੰਨ ਹੈਗਾ ਉਹ ਚੇਂਜ ਹੋ ਗਿਆ ਜੀ। ਉਹ ਹੁਣ ਬਣ ਗਿਆ ਟਰਸਟ ਇਨ ਰੀਅਲ ਐਸਟੇਟ ਐਕਟ, ਇਹਨੂੰ ਕਹਿੰਦੇ ਆ ਟਰੇਸਾ। ਪਹਿਲਾਂ ਸੀਗਾ ਜੀ ਰੀਅਲ ਐਸਟੇਟ ਬਿਜ਼ਨਸ ਬ੍ਰੋਕਰਸ ਐਕਟ 2002, ਰਿਪਲੇਸ ਹੋ ਗਿਆ ਜੀ TRESA 2002। ਮੈਂ ਹੁਣ ਤੁਹਾਨੂੰ ਇਹ ਤਾਂ ਨਹੀਂ ਕਹੂੰਗਾ ਤੁਹਾਨੂੰ ਇਹਦੀ ਡਿਟੇਲ ਚਾਹੀਦੀ ਹੈ ਬਹੁਤ ਜ਼ਿਆਦਾ, ਪਰ ਬੋਟਮ ਲਾਈਨ ਇਹ ਹੈਗੀ ਆ ਕਿ ਇਹਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਬਦਲਾਵ ਆ ਗਿਆ ਕਿ ਜਿਹੜੇ ਪਹਿਲਾਂ ਦੋ ਰਿਲੇਸ਼ਨਸ਼ਿਪ ਹੁੰਦੀਆਂ ਸੀਗੀਆਂ, ਇੱਕ ਕਲਾਇੰਟ ਅਤੇ ਕਸਟਮਰ, ਹੁਣ ਉਹ ਚੀਜ਼ਾਂ ਜਿਹੜੀਆਂ ਨੇ ਉਹ ਬਦਲ ਗਈਆਂ। ਇਸ ਵਕਤ ਕਲਾਇੰਟ ਕਸਟਮਰ ਵਾਲੀ ਜਿਹੜੀ ਕਹਾਣੀ ਆ ਉਹ ਖਤਮ ਹੋ ਗਈ ਜੀ, ਉਹ ਬਦਲ ਗਈ ਆ। ਇਸ ਵਕਤ ਤੁਸੀਂ ਕਲਾਇੰਟ ਹੀ ਕਲਾਇੰਟ ਹੋ, ਹੋਰ ਕੁਛ ਨਹੀਂ ਗਾ। ਸੋ
ਹੁਣ ਉਹਦੇ 'ਚ ਫ਼ਰਕ ਕੀ ਪੈ ਗਿਆ? ਵਰਕਿੰਗ ਵਿਦ ਏ ਰੀਅਲ ਅਸਟੇਟ ਏਜੰਟ ਦੇ ਵਿੱਚ ਇਹ ਹੈ ਕਿ ਜੇ ਤੁਸੀਂ ਕਿਸੇ ਏਜੰਟ ਨਾਲ ਕੰਮ ਕਰਦੇ ਹੋ, ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਇਹ ਯਕੀਨੀ ਹੋਣਾ ਚਾਹੀਦਾ ਕਿ ਉਹ ਜਿਹੜਾ ਸ਼ਖਸ ਹੈ ਉਹ ਪ੍ਰੋਪਰਲੀ ਲਾਇਸੈਂਸਡ ਹੈਗਾ ਤੇ ਰਜਿਸਟਰਡ ਹੈਗਾ ਰੀਅਲ ਐਸਟੇਟ ਕਾਉਂਸਲ ਆਫ ontario ਨਾਲ। ਤੁਸੀਂ ਉਹਦਾ ਰੀਕੋ ਲਾਇਸੈਂਸ ਡਿਮਾਂਡ ਕਰ ਸਕਦੇ ਹੋ। ਏਜੰਟਸ ਆਰ ਮੈਂਡੇਟਡ ਟੂ ਕੈਰੀ देयर license 24/7 365 as long as they are working in real estate। ਸੋ ਮੋਸਟਲੀ ਅੱਜ ਕੱਲ੍ਹ ਸਾਡੇ ਕੋਲ ਐਪ ਹੈਗੀ ਹੈ, ਸੋ ਇਟ ਇਜ਼ ਅਵੇਲੇਬਲ ਔਨ ਐਪ, ਇਟ ਇਜ਼ ਡਾਊਨਲੋਡੇਬਲ ਰਾਈਟ ਅਵੇ, ਇਹ ਰਿਫਰੈਸ਼ ਹੁੰਦਾ ਰਹਿੰਦਾ। ਸੋ ਤੁਸੀਂ ਉਹਨੂੰ ਕਹਿ ਸਕਦੇ ਹੋ ਭਾਈ ਮੈਨੂੰ ਆਪਣਾ ਲਾਇਸੈਂਸ ਦਿਖਾ। ਜੇ ਜਿਹੜੇ ਰੀਅਲ ਅਸਟੇਟ ਏਜੰਟ ਹੈਗੇ ਆ ਉਹਨਾਂ ਦੀ ਡਿਊਟੀ ਹੈ ਤੁਹਾਨੂੰ ਵੈਲਿਊਏਬਲ ਇਨਫੋਰਮੇਸ਼ਨ, ਐਡਵਾਈਸ ਤੇ ਗਾਈਡੈਂਸ ਪ੍ਰੋਵਾਈਡ ਕਰਨ ਦੀ, ਠੀਕ ਹੈ ਜੀ, ਐਂਡ ਕੀਪਿੰਗ ਯੋਰ ਬੈਸਟ ਇੰਟਰਸਟ ਇਨ ਮਾਈਂਡ। ਜੇ ਤੁਸੀਂ ਸੈਲਰ ਹੋ ਤਾਂ ਤੁਹਾਡਾ ਏਜੰਟ ਤੁਹਾਨੂੰ ਮਾਰਕੀਟ ਦੇ ਸੰਬੰਧੀ ਜਾਣਕਾਰੀ ਦੇ ਸਕਦਾ, ਤੁਹਾਨੂੰ ਬੈਸਟ ਜਿਹੜੀ ਪਲਾਨ ਹੈਗਾ ਬਾਇਰਸ ਨੂੰ ਅਟਰੈਕਟ ਕਰਨ ਦਾ ਅਤੇ ਤੁਹਾਡੇ ਮਕਾਨ ਲਈ ਬੈਸਟ ਪ੍ਰਾਈਜ਼ ਲੈਣ ਦਾ ਤੁਹਾਨੂੰ ਤਰੀਕਾਕਾਰ ਦੱਸ ਸਕਦਾ। ਮਾਰਕੀਟ ਔਰ ਐਡਵਰਟਾਈਜ਼ ਯੂਰ ਹੋਮ ਇਨਕਲੂਡਿੰਗ ਅਰੇਂਜਿੰਗ ਫੋਟੋਗ੍ਰਾਫਸ, ਵੀਡੀਓਜ਼ ਐਂਡ ਵਰਚੁਅਲ ਟੂਰ ਉਹ ਕਰੇਗਾ ਤੁਹਾਡੇ ਵਾਸਤੇ। ਰੈਫਰਲ ਤੁਹਾਨੂੰ ਦੇਵੇਗਾ ਦੂਸਰੇ ਪ੍ਰੋਫੈਸ਼ਨਲ ਦੇ ਵਾਸਤੇ ਜੇ ਤੁਹਾਨੂੰ ਉਹਨਾਂ ਦੀ ਜ਼ਰੂਰਤ ਚਾਹੀਦੀ ਹੈ, ਜਿਵੇਂ ਸਟੇਜਿੰਗ ਕੰਪਨੀ ਹੋ ਗਈ, ਲਾਇਰ ਹੋ ਗਿਆ, ਮੂਵਰਸ ਹੋ ਗਏ, ਉਹ ਤੁਹਾਨੂੰ ਉਹ ਪ੍ਰੋਵਾਈਡ ਕਰ ਸਕਦੇ, ਠੀਕ ਹੈ ਜੀ। ਤੁਸੀਂ ਯੂ ਕੈਨ ਆਲਵੇਜ਼ ਆਸਕ ਦਮ that do you know anyone who may move me or any lawyer, so they will give you some suggestion about that। ਤੁਹਾਡੇ ਮਕਾਨ ਦੀਆਂ ਇਨਸਪੈਕਸ਼ਨਸ ਹੋਣੀਆਂ ਨੇ ਉਹਨੂੰ ਅਟੈਂਡ ਕਰ ਸਕਦਾ, ਠੀਕ ਹੈ। ਇੰਟਰਸਟਿਡ ਬਾਇਰ ਵਾਸਤੇ ਸ਼ੋਇੰਗਸ ਕਰਨਾ ਉਹਦੀ ਡਿਊਟੀ ਹੈ ਜੀ। ਤੁਹਾਨੂੰ ਐਡਵਾਈਜ਼ ਕਰ ਸਕਦਾ ਕਿ ਜੇ ਇੱਕ ਤੋਂ ਜ਼ਿਆਦਾ ਆਫਰ ਆਉਂਦੇ ਆ ਤਾਂ ਉਹਨੂੰ ਕਿੱਦਾਂ ਤੁਸੀਂ ਉਹਨੂੰ ਹੈਂਡਲ ਕਰਨਾ, ਠੀਕ ਹੈ। ਅਤੇ ਤੁਸੀਂ ਕਿੰਨੇ ਕੁ ਕੰਟੈਂਟ ਸ਼ੇਅਰ ਕਰਨਾ ਚਾਹੁੰਦੇ ਹੋ, ਤੁਹਾਨੂੰ ਉਹਦੇ ਨਾਲ ਸਿੱਧੀ ਅਪਫਰੰਟ ਗੱਲਬਾਤ ਕਰਨੀ ਪੈਣੀ ਹੈ। ਅਤੇ ਹੋਰ ਜਿਹੜੇ ਟ੍ਰਾਂਜੈਕਸ਼ਨ ਰਿਲੇਟਿਡ ਅਫੇਅਰਸ ਹੈਗੇ ਆ ਤੁਸੀਂ ਉਹਦੇ ਨਾਲ ਡਿਸਕਸ ਕਰ ਸਕਦੇ ਹੋ। ਤੁਹਾਡਾ ਏਜੰਟ ਜਿਹੜਾ ਹੈ, ਜੇ ਤੁਸੀਂ ਸੈਲਰ ਹੋ ਤੇ ਆਫਰਸ ਨੂੰ ਵੈਟ ਕਰੂਗਾ, ਪੋਟੈਂਸ਼ੀਅਲ ਬਾਇਰ ਨੂੰ ਯਕੀਨੀ ਬਣਾਉਣ ਲਈ ਕਿ ਤੁਹਾਡੀ ਪ੍ਰਾਪਰਟੀ ਜਿਹੜੀ ਹੈ ਇਹ ਕਲੋਜ਼ ਹੋਏਗੀ। ਬਾਇਰਸ ਦੇ ਨਾਲ ਬਾਇਰ ਦੇ ਏਜੰਟ ਨਾਲ ਤੁਹਾਡੀ ਪ੍ਰਾਪਰਟੀ ਵਾਸਤੇ ਨੈਗੋਸ਼ੀਏਟ ਕਰੇਗਾ ਟੁੱਥ ਐਂਡ ਨੇਲ, ਅਤੇ ਤੁਹਾਨੂੰ ਸਾਰੇ ਪੇਪਰ ਵਰਕ ਥਰੂ ਕਲੋਜ਼ਿੰਗ ਤਾਂ ਤੁਹਾਡੇ ਨਾਲ ਉਹ ਚੱਲੇਗਾ। ਜੇ ਤੁਸੀਂ ਇੱਕ ਬਾਇਰ ਹੋ ਤਾਂ ਤੁਹਾਨੂੰ ਅਸਿਸਟ ਕਰੂਗਾ ਗੈਟਿੰਗ ਪ੍ਰੀ ਅਪਰੂਵਲਸ ਫੋਰ ਫਾਈਨੈਂਸਿੰਗ, ਪਹਿਲਾ ਕਦਮ ਅਪਰੂਵਲ ਫੋਰ ਫਾਈਨੈਂਸਿੰਗ, ਤਾਂ ਕਿ ਤੁਹਾਨੂੰ ਪਤਾ ਹੋਏ ਕਿ ਤੁਸੀਂ ਕਿੰਨੇ ਤੱਕ ਦਾ ਮਕਾਨ ਜਿਹੜਾ ਉਹ ਖਰੀਦ ਸਕਦੇ ਹੋ। ਸੋ ਮੇਕ ਯੂ ਅਵੇਅਰ ਆਫ ਐਨੀ ਟੈਕਸ ਐਗਜ਼ੰਪਸ਼ਨ ਯੂ ਮੇ ਗੈਟ, ਜਿਵੇਂ ਫਸਟ ਟਾਈਮ ਬਾਇਰ ਰਿਬੇਟਸ ਹੈਗੀਆਂ ਨੇ $4000 ਤੱਕ, ਠੀਕ ਹੈ ਨਾ ਜੀ, ਤੁਹਾਨੂੰ ਮਿਲ ਸਕਦੇ ਆ। ਟੋਰੰਟੋ 'ਚ ਡਬਲ ਲੈਂਡ ਟਰਾਂਸਫਰ ਟੈਕਸ ਤੁਹਾਨੂੰ ਪੈਣਾ। ਇਸ ਤੋਂ ਇਲਾਵਾ ਤੁਹਾਨੂੰ 15% ਫੈਡਰਲ ਟੈਕਸ ਰਿਬੇਟ ਮਿਲ ਸਕਦੀ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵੇ। ਗੈਦਰ ਐਂਡ ਸ਼ੇਅਰ ਇਨਫੋਰਮੇਸ਼ਨ ਅਬਾਊਟ ਨੇਬਰਹੁੱਡ ਜਿਸ ਤੁਸੀਂ ਇੰਟਰਸਟ ਰੱਖਦੇ ਹੋ, ਅਤੇ ਹੋਮ ਜਿਹੜੇ ਤੁਹਾਡੀ ਕ੍ਰਾਈਟੇਰੀਆ ਨੂੰ ਮੀਟ ਕਰਦੇ ਹੈਗੇ ਆ, ਤੁਹਾਨੂੰ ਮਕਾਨ ਤੁਹਾਡੇ ਟਾਈਮ ਅਨੁਸਾਰ ਤੁਹਾਨੂੰ ਦਿਖਾਉਣ ਦਾ ਪਲਾਨ ਸੈੱਟ ਕਰੇਗਾ। ਇਨਕੁਆਇਰੀ ਕਰੇਗਾ ਤੁਹਾਡੇ ਵਾਸਤੇ ਕਿ ਦੀ ਜ਼ੋਨਿੰਗ ਠੀਕ ਆ, ਪ੍ਰੋਪਰਟੀ ਯੂਜ਼ ਜਿਹੜਾ ਪ੍ਰੋਪਰ ਹੈਗਾ। ਆਫ ਕੋਰਸ ਯੂਰ ਲਾਇਰ ਇਜ਼ ਆਲਸੋ ਇਨਵੋਲਵਡ ਵਿਦ ਆਲ ਦਿਸ ਥਿੰਗਸ ਐਟ ਦ ਟਾਈਮ ਆਫ ਕਲੋਜ਼ਿੰਗ, ਪਰ ਉਸ ਤੋਂ ਪਹਿਲਾਂ ਵੀ ਇਹ ਚੀਜ਼ਾਂ ਜਿਹੜੀਆਂ ਜੇ ਪਤਾ ਹੋਣ ਦੀ ਚੰਗੀ ਗੱਲ ਆ। ਪ੍ਰੋਪਰਟੀ ਦੇ ਕੋਈ ਵਰਕ ਆਰਡਰ ਤਾਂ ਨਹੀਂ ਪੈਂਡਿੰਗ ਪਿਆ, ਜੇ ਪਿਆ ਤਾਂ ਉਹਦਾ ਕਿੰਨਾ ਕੁ ਕੰਮ ਰਹਿੰਦਾ, ਠੀਕ ਹੈ। ਕੰਪਲੀਸ਼ਨ ਦਾ ਕਦੋਂ ਸਾਨੂੰ ਸਰਟੀਫਿਕੇਟ ਮਿਲ ਸਕਦਾ, ਕੋਈ ਕਾਸਟ ਇਨਵੋਲਵ ਹੈਗੀ ਆ। ਸੋ ਮੇਕ ਸ਼ੋਰ ਯੂ ਫੈਕਟਰ ਆਲ ਦੋਜ਼ ਥਿੰਗਸ। ਤੁਹਾਨੂੰ ਕੰਪੀਟਿੰਗ ਆਫਰ ਜਦੋਂ ਮਿਲਦੇ ਆ ਤਾਂ ਉਹ ਤੁਹਾਨੂੰ ਦੱਸੂਗਾ ਕਿ ਬੈਸਟ ਸਟ੍ਰੈਟਜੀ ਕੀ ਹੈਗੀ ਆ। ਸੋ ਬੈਸਟ ਸਟ੍ਰੈਟਜੀ ਇਜ਼ ਨਾਟ ਪੁਟਿੰਗ ਮੋਰ ਮਨੀ ਔਨ ਦ ਟੇਬਲ, ਮੇ ਬੀ ਸਟੀਅਰ ਅਵੇ ਫਰੋਮ ਦ ਪ੍ਰੋਪਰਟੀ ਐਸ ਵੈਲ। ਸੋ ਸੈਲਰ ਦੇ ਨਾਲ ਨੈਗੋਸ਼ੀਏਟ ਕਰਨਾ ਉਹਦੀ ਡਿਊਟੀ ਹੈ ਤੁਹਾਡੇ ਏਜੰਟ ਦੀ, ਅਤੇ ਤੁਹਾਨੂੰ ਪੇਪਰ ਵਰਕ ਥਰੂ ਗਾਈਡ ਕਰੂਗਾ ਜੀ। ਰੈਫਰਲ ਤੁਹਾਨੂੰ ਜੇ ਪ੍ਰੋਫੈਸ਼ਨਲ ਦਾ ਚਾਹਿਆ, ਜਿਵੇਂ ਹੋਮ ਇੰਸਪੈਕਸ਼ਨ ਕੰਪਨੀਜ਼ ਹੋ ਗਈਆਂ, ਲਾਇਰਸ ਹੋ ਗਏ, ਠੀਕ ਹੈ ਜੀ, ਅਤੇ ਕੋਈ ਕੰਟਰੈਕਟਰ ਹੋ ਗਏ ਤੁਹਾਡੇ ਕੰਮ ਵਾਸਤੇ, ਉਹਦੇ ਵਾਸਤੇ ਤੁਹਾਨੂੰ ਐਡਵਾਈਜ਼ ਕਰੂਗਾ। ਸੋ ਤੁਹਾਨੂੰ ਇਹਦੇ ਨਾਲ ਬੈਨੀਫਿਟ ਹੋਊਗਾ, ਕਿਉਂਕਿ ਬ੍ਰੋਕਰੇਜ ਦੇ ਏਜੰਟ ਜਿਹੜੇ ਹੈ
ਜੇ ਤੁਹਾਨੂੰ ਕਲਾਇੰਟ ਦੇ ਤੌਰ ਤੇ ਲੈਂਦੇ ਆ। ਇਫ ਯੂ ਆਰ ਨੋਟ ਏ ਕਲਾਇੰਟ ਦੈਨ ਯੂ ਆਰ ਏ ਸੈਲਫ ਰਿਪਰੈਜ਼ੈਂਟਡ ਪਾਰਟੀ, SRP। ਠੀਕ ਹੈ ਜੀ। ਜੇ ਉਹ ਉੱਦਾਂ ਹੀ ਕੰਮ ਹੋ ਗਿਆ ਜਿਵੇਂ ਕਚਹਿਰੀ, ਤੁਸੀਂ ਜੱਜ ਨੂੰ ਕਹੋ ਜੀ ਮੈਂ ਤਾਂ ਆਪਣਾ ਕੇਸ ਖੁਦ ਹੀ ਲੜਨਾ, ਮੈਨੂੰ ਕੋਈ ਲਾਇਰ ਨਹੀਂ ਚਾਹੀਦਾ। ਸੋ ਦੂਸਰੇ ਪਾਸੇ ਜੇ ਤੁਸੀਂ ਐਜ਼ ਕਲਾਇੰਟ ਕੰਮ ਕਰਦੇ ਹੋ ਤਾਂ ਏਜੰਟ ਦੀ ਤੁਹਾਡੇ ਨਾਲ ਅਨਡਿਵਾਈਡਡ ਲਾਇਲਟੀ ਜਿਹੜੀ ਹੈ ਉਹ ਬਣੀ ਗਈ। ਸੋ ਹੀ ਹੈਜ਼ ਟੂ ਮੇਕ ਸ਼ੋਰ your interests are paramount to them. Throughout the transaction, your best interest should be, at the forefront of every dialogue, every inquiry they conduct. ਉਹਨਾਂ ਨੂੰ ਡਿਊਟੀ ਬਣਦੀ ਉਹਨਾਂ ਦੀ ਕਿ ਤੁਹਾਨੂੰ ਹਰ ਇੱਕ ਚੀਜ਼ ਬਾਰੇ ਜਿਹੜੀ ਆ ਪ੍ਰੋਪਰ ਗਾਈਡੈਂਸ ਦੇਣ ਤੇ ਡਿਸਕਲੋਜ਼ ਕਰਨ ਜੋ ਵੀ ਹੈਗਾ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਹਨੂੰ ਕੌਨਫੀਡੈਂਸ਼ੀਅਲ ਰੱਖਣਾ ਵੀ ਏਜੰਟ ਦੀ ਜ਼ਿੰਮੇਵਾਰੀ ਹੈ। ਮੋਸਟਲੀ ਜਿਹੜੇ ਬਾਇਰਸ ਹੈਗੇ ਆ ਉਹ ਕਮਿਸ਼ਨ ਪੇ ਨਹੀਂ ਕਰਦੇ, ਬਟ ਦੇਅਰ ਮੇ ਬੀ ਸਰਟਨ ਸਰਕਮਸਟੈਂਸਿਸ ਜਿੱਥੇ ਕਿ ਬਾਇਰਸ ਨੂੰ ਕਮਿਸ਼ਨ ਪੇ ਕਰਨੀ ਪੈ ਸਕਦੀ ਹੈ। ਠੀਕ ਹੈ, ਉਹ ਜਿਹੜੀਆਂ ਗੱਲਾਂ ਨੇ ਆਫਰ ਸਬਮਿਟ ਕਰਨ ਤੋਂ ਪਹਿਲਾਂ ਕਲੀਅਰ ਅਪ ਹੁੰਦੀਆਂ ਨੇ। ਜੇ ਨਹੀਂ ਕੀਤੀਆਂ ਤਾਂ ਡੂ ਨੋਟ ਸਾਈਨ ਐਨੀ ਆਫਰ ਡਾਕੂਮੈਂਟ ਅਨਲੈਸ ਯੂ ਫੁਲੀ ਅੰਡਰਸਟੈਂਡ ਕਿ ਕਿਹੜਾ ਬੰਦਾ ਕਮਿਸ਼ਨ ਪੇ ਕਰ ਰਿਹਾ। ਐਕਸਾਈਟਮੈਂਟ ਦੇ ਵਿੱਚ ਅਸੀਂ ਸਾਈਨ ਕਰਦੇ ਜਾਂਦੇ ਹਾਂ ਤੇ ਮੁੜ ਕੇ ਅਸੀਂ ਕਹਿੰਦੇ ਯਾਰ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ, ਪਰ ਅਸੀਂ ਵੀ ਗੌਰ ਨਾ ਕਰਨ ਦੇ ਗੁਨਾਹਗਾਰ ਹੁੰਦੇ ਹਾਂ ਕਿ ਯਾਰ ਕਰ ਲੈਣਾ ਚਾਹੀਦਾ ਸੀਗਾ। ਜੇ ਏਜੰਟ ਦਾ ਕੋਈ ਕਨਫਲਿਕਟ ਆਫ ਇੰਟਰਸਟ ਹੈਗਾ ਤਾਂ ਤੁਹਾਨੂੰ ਉਹ ਡਿਸਕਲੋਜ਼ ਕਰੂਗਾ ਕਿ ਉਹਦੀ ਪ੍ਰੋਪਰਟੀ ਹੈਗੀ ਆ, ਉਹਦੇ ਪਰਿਵਾਰ ਦੇ ਕਿਸੇ ਜੀ ਦੀ ਪ੍ਰੋਪਰਟੀ ਹੈਗੀ ਆ, ਦੇ ਹੈਵ ਟੂ ਟੈਲ ਯੂ। ਤੁਹਾਡੀਆਂ ਵੀ ਜ਼ਿੰਮੇਵਾਰੀਆਂ ਨੇ ਐਜ਼ ਏ ਕਲਾਇੰਟ। ਤੁਸੀਂ ਬਿਲਕੁਲ ਕ੍ਰਿਸਟਲ ਕਲੀਅਰ ਤੌਰ ਦੇ ਉੱਤੇ ਉਹਨੂੰ ਦੱਸ ਦਿਓ ਕਿ ਭਾਈ ਮੇਰੀਆਂ ਆਹ ਜ਼ਰੂਰਤਾਂ ਨੇ, ਮੈਨੂੰ ਮਕਾਨ 'ਚ ਆਹ ਚੀਜ਼ਾਂ ਚਾਹੀਦੀਆਂ, ਠੀਕ ਹੈ, ਮੈਨੂੰ ਆਹ ਜ਼ੋਨਿੰਗ ਚਾਹੀਦੀ ਹੈ, ਮੈਨੂੰ ਕੋਈ ਪ੍ਰੋਪਰਟੀ ਜਿਹਦੇ 'ਚ ਬੇਸਮੈਂਟ ਲੀਕੇਜ ਦਾ ਸ਼ੱਕ ਹੋਏ ਜਾਂ ਗਰੋ ਹਾਊਸ ਹੋਏ ਜਾਂ ਇਹਦੇ 'ਚ ਮੋਲਡ ਰਿਮੀਡੀਏਟ ਕੀਤਾ ਹੋਏ ਜਾਂ ਕੁਛ ਵੀ ਹੋਏ, ਮੈਨੂੰ ਨਹੀਂ ਚਾਹੀਦੀ। ਤੋ ਆਪਣੇ ਏਜੰਟ ਦੇ ਕੁਐਸਚਨ ਨੂੰ ਤੁਸੀਂ ਜਿੰਨੀ ਜਲਦੀ ਐਡਰੈਸ ਕਰੋਗੇ ਓਨਾ ਹੀ ਤੁਹਾਡੇ ਲਈ ਵਧੀਆ। ਤੇ ਜਿਹੜੇ ਵੀ ਐਗਰੀਮੈਂਟ ਸਾਈਨ ਕਰਦੇ ਹੋ ਮੇਕ ਸ਼ੋਰ ਯੂ ਆਰ ਫੁਲੀ ਅਵੇਅਰ ਆਫ ਦੈਟ। ਆਈ ਅੰਡਰਸਟੈਂਡ ਸਮਟਾਈਮ ਯੂ ਟਰਸਟ ਯੂਰ ਏਜੰਟ ਬਲਾਈਂਡਲੀ, ਬਟ ਨਾ ਤੇ ਏਜੰਟ ਨੂੰ ਇਤਰਾਜ਼ ਹੋਣਾ ਚਾਹੀਦਾ ਤੇ ਨਾ ਹੀ ਤੁਹਾਨੂੰ ਸੰਕੋਚ ਹੋਣਾ ਚਾਹੀਦਾ ਕਿ ਤੁਸੀਂ ਉਹਨੂੰ ਕਹੋ ਵੀ ਮੈਨੂੰ ਇਹ ਫਾਰਮ ਜਿਹੜਾ ਪੂਰਾ ਐਕਸਪਲੇਨ ਕਰ ਦੇ, ਭਾਵੇਂ 2.5 ਘੰਟੇ ਕਿਉਂ ਨਾ ਲੱਗ ਜਾਣ। ਠੀਕ ਹੈ, ਜਿਹੜੀਆਂ ਤੁਹਾਡੀਆਂ ਫੀਸਾਂ ਤੁਸੀਂ ਐਗਰੀ ਕੀਤੀਆਂ ਨੇ ਉਹ ਤੁਹਾਨੂੰ ਪੇ ਕਰਨੀਆਂ ਪੈਣੀਆਂ ਜੇ ਐਗਰੀ ਕੀਤੀਆਂ ਨੇ। ਠੀਕ ਹੈ, ਤੋ ਹੋ ਸਕਦਾ ਕਿ ਤੁਹਾਡੀ ਗਲਤੀ ਨਾਲ ਆਫਰ ਜਿਹੜਾ ਸਿਰ ਨਾ ਲੱਗੇ। ਯੂ ਆਰ ਰਿਸਪੋਂਸੀਬਲ ਟੂ ਪੇ ਦਾ ਕਮਿਸ਼ਨ, ਸੋ ਮੇਕ ਸ਼ੋਰ ਯੂ ਡੂ ਦੈਟ। ਉਸ ਤੋਂ ਇਲਾਵਾ ਜੇ ਤੁਸੀਂ ਖੁਦ ਨੂੰ ਆਪ ਰਿਪਰੈਜ਼ੈਂਟ ਕਰਨਾ ਚਾਹੁੰਦੇ ਹੋ ਯੂ ਕੈਨ ਆਲਵੇਜ਼ ਡੂ ਦੈਟ, ਨੋਬਡੀ ਇਜ਼ ਗੋਇੰਗ ਟੂ ਸਟਾਪ ਯੂ ਫਰੋਮ ਦੈਟ, ਪਰ ਮੇਕ ਸ਼ੋਰ ਤੁਹਾਨੂੰ ਉਹਨਾਂ ਰਿਸਕਾਂ ਬਾਰੇ ਜਾਣਕਾਰੀ ਹੋਏ। ਇਸੇ ਲਈ ਅਸੀਂ ਇੱਕ ਰੀਕੋ ਵੱਲੋਂ ਬਣਾਈ ਹੋਈ ਇਨਫੋਰਮੇਸ਼ਨ ਗਾਈਡ ਤੁਹਾਨੂੰ ਭੇਜਦੇ ਹਾਂ। ਤੁਸੀਂ ਉਹਨੂੰ ਪੜ੍ਹਨਾ ਤੇ ਉਸ 'ਤੇ ਤੁਸੀਂ ਸਾਈਨ ਕਰਨੇ ਆ ਕਿ ਮੈਂ ਪੜ੍ਹ ਲਿੱਤੀ ਹੈ, ਆਈ ਐਮ ਫੁਲੀ ਸੈਟਿਸਫਾਈਡ ਵਿਦ ਦਾ ਕੰਟੈਂਟ, ਆਈ ਵਾਂਟ ਟੂ ਬੀ ਮਾਈ ਓਨ ਰਿਪਰੈਜ਼ੈਂਟੇਟਿਵ। ਠੀਕ ਹੈ ਜੀ, ਮੈਨੂੰ ਕੋਈ ਏਜੰਟ ਨਹੀਂ ਚਾਹੀਦਾ, ਮੈਂ ਆਪ ਹੀ ਬਹੁਤ ਸਿਆਣਾ। ਠੀਕ ਹੈ, ਜੇ ਤੁਸੀਂ ਸੈਲਫ ਰਿਪਰੈਜ਼ੈਂਟਡ ਪਾਰਟੀ ਦੇ ਤੌਰ 'ਤੇ ਜਾਂਦੇ ਹੋ ਤੁਹਾਨੂੰ ਆਪਣੇ ਲਿਮਿਟੇਸ਼ਨ ਜਿਹੜੀਆਂ ਨੇ ਉਹਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਜੇ ਤੁਸੀਂ ਕਿਸੇ ਏਜੰਟ ਦੇ ਨਾਲ ਕੰਮ ਕਰਨਾ ਨਹੀਂ ਚਾਹੁੰਦੇ, ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਆਪਣੇ ਆਪ ਦਾ ਪੂਰਾ ਖਿਆਲ ਰੱਖੋ। ਠੀਕ ਹੈ ਜੀ, ਇਨਕੁਆਇਰੀ ਬਾਰੇ ਜਾਣਕਾਰੀ ਤੁਸੀਂ ਆਪ ਕਰੋਗੇ, ਪਰਮਿਟਡ ਪ੍ਰੋਪਰਟੀ ਯੂਜ਼ ਤੁਸੀਂ ਆਪ ਲੱਭੋਗੇ। ਠੀਕ ਹੈ, ਕੋਈ ਹੋਰ ਆਸਪੈਕਟ ਪ੍ਰੋਪਰਟੀ ਬਾਰੇ ਤੁਸੀਂ ਆਪ ਲੱਭੋਗੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਯਾਰ ਮੈਨੂੰ ਏਜੰਟ ਨੇ ਦੱਸਿਆ ਕੁਛ ਨਹੀਂ। ਹੀ ਇਜ਼ ਨਾਟ obligated to tell you anything। ਜੇ ਤੁਹਾਨੂੰ ਲੱਗਦਾ ਕਿ ਮੈਂ ਇੰਨਾ ਪ੍ਰਾਈਸ ਦੇਣਾ ਤਾਂ ਠੀਕ ਹੈ, ਉਹਨਾਂ ਪ੍ਰਾਈਸ ਦੇ ਦਿਓ। ਡੋਂਟ ਲੁੱਕ ਐਟ ਦਾ ਏਜੰਟ, ਕਿੰਨੀ ਤੁਸੀਂ ਪ੍ਰਾਈਸ ਪੇ ਕਰਨਾ ਚਾਹੁੰਦੇ ਹੋ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਤੁਸੀਂ ਨੈਗੋਸ਼ੀਏਟ ਜਿਹੜਾ ਆਪ ਨੈਗੋਸ਼ੀਏਟ ਕਰਨਾ ਆਪਣਾ ਆਫਰ, ਕਿਸੇ ਨੇ ਤੁਹਾਨੂੰ ਨੈਗੋਸ਼ੀਏਟ ਨਹੀਂ ਕਰਨਾ। ਟਰਮਾਂ ਵੀ ਤੁਸੀਂ ਆਪ ਲੱਭਣੀਆਂ ਨੇ, ਨੋਬਡੀ ਗੋਇੰਗ ਟੂ ਟੈਲ ਯੂ ਕਿ ਭਾਈ ਫਲਾਣੀ ਕਲੌਜ਼ ਵਿੱਚ ਪਾ ਲਓ, ਤੁਸੀਂ ਆਪਣੇ ਡਾਕੂਮੈਂਟ ਆਪ ਹੀ ਬਣਾਉਣੇ ਆ। ਠੀਕ ਹੈ ਜੀ, this is the law, unfortunately this is how things have come down to. Some agents might jump to the other line unintentionally or intentionally or with an intent to help you
but technically if you are a self-represented party, nobody should be helping you out. ਸੋ ਜਿਹੜੀ ਰੀਅਲ ਸਟੇਟ ਏਜੰਟ ਹੈਗਾ ਉਹ ਜੇ ਮੰਨ ਲਓ ਕਿਸੇ ਹੋਰ ਪਾਰਟੀ ਲਈ ਕੰਮ ਕਰ ਰਿਹਾ ਟ੍ਰਾਂਜੈਕਸ਼ਨ ਦੇ ਵਿੱਚ, ਹਮੇਸ਼ਾ ਕਰ ਰਿਹਾ ਕਿਉਂਕਿ ਕਿਸੇ ਹੋਰ ਲਈ ਕੰਮ ਕਰ ਰਿਹਾ, then and you are SRP, self represented party, you cannot blame anyone. ਸੋ ਇਹਦੇ ਤੇ ਜਿਹੜੀ ਮੁੱਦਾ ਹੈਗਾ, ਇਹ ਬਹੁਤ ਲੰਬੀ ਚੌੜੀ ਗੱਲ ਅਸੀਂ ਕਰ ਸਕਦੇ ਹਾਂ। ਜੇ ਤੁਸੀਂ ਖੁਦ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਹੋ ਤਾਂ ਮੇਕ ਸ਼ੋਰ ਕਿ ਤੁਸੀਂ ਕੁਝ ਗੱਲਾਂ ਆਪਣੇ ਦਾ ਅੱਗੇ ਰੱਖੋ ਕਿ ਤੁਸੀਂ ਕਿਉਂ ਪ੍ਰੋਪਰਟੀ ਬਾਏ ਕਰਨੇ ਹੋ, ਤੁਹਾਡਾ ਮਿਨੀਮਮ ਪ੍ਰਾਈਸ ਕੀ ਹੈ, ਮੈਕਸਿਮਮ ਪ੍ਰਾਈਸ ਤੁਸੀਂ ਕੀ ਦੇ ਸਕਦੇ ਹੋ, ਤੁਹਾਡੇ ਟਰਮਸ ਐਂਡ ਕੰਡੀਸ਼ਨ ਕੀ ਹੋਣਗੀਆਂ। ਕਿਉਂਕਿ ਜੇ ਏਜੰਟ ਸੈਲਰ ਨੂੰ ਰਿਪਰੈਜ਼ੈਂਟ ਕਰਦਾ then you are in a big trouble. Whatever you tell him will be conveyed to their client, which is the seller. So you may lose on certain things. So make sure you understand it. ਜੇ ਤੁਹਾਨੂੰ ਇੱਕ ਗਾਈਡ ਚਾਹੀਦੀ ਹੈ, feel free to call me and I would be more than happy to share it with you. Right? You are just a SRP now onwards. So ਸਾਡਾ ਪ੍ਰੋਗਰਾਮ ਜਿਹੜਾ ਸਮਾਪਤੀ ਵਾਲੇ ਅੱਗੇ ਲੈਣੀ ਚਾਹਾਂਗੇ। ਜਾਣ ਤੋਂ ਪਹਿਲਾਂ ਅਸੀਂ ਆਪਣੇ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਜਿਹੜੇ ਸਾਡੇ ਪ੍ਰੋਗਰਾਮ ਜੁੜਦੇ ਆ ਤੇ ਜਿਨ੍ਹਾਂ ਜਾਂ ਨਹੀਂ ਵੀ ਜੁੜਦੇ, ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਬੁਲਾਵੇ ਅਨੁਸਾਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ, ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ ਜੀ। ਆਪਣੀਆਂ ਦਿਲੋਂ ਅਸੀਂ ਉਹਨਾਂ ਨੂੰ ਆਪਣੀਆਂ ਅਫਸੋਸਾਂ ਭੇਜਦੇ ਹਾਂ ਜੀ। ਉਹਨਾਂ ਨੂੰ ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ, ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨੀ ਨਿਵਾਸ ਬਖਸ਼ੇ, ਆਵਾਗਮਨ ਦੇ ਚੱਕਰ ਤੋਂ ਮੁਕਤ ਰੱਖੇ ਤੇ ਤੁਹਾਨੂੰ ਇਸ ਸਦਮੇ ਚੋਂ ਬਾਹਰ ਕੱਢ ਕੇ ਤੁਹਾਨੂੰ ਅੱਗੇ ਜਿਉਣ ਦੀ ਪ੍ਰੇਰਨਾ ਦੇਵੇ। ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਫੇਰ ਤੁਹਾਡੇ ਨਾਲ ਮਿਲਾਂਗੇ ਇਸੇ ਟਾਈਮ ਦੇ ਉੱਤੇ 6:30 7:30 ਵਜੇ ਈਸਟਰਨ ਸਟੈਂਡਰਡ ਟਾਈਮ। ਤੁਸੀਂ ਸਾਡੇ ਪ੍ਰੋਗਰਾਮ 'ਚ ਆਉਣਾ ਹੋਏ ਜੀ, ਸਦਕੇ ਆਓ। ਆਪਣੇ ਪ੍ਰੋਗਰਾਮ ਨੂੰ, ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਹੋਏ, ਕੋਈ ਕਮਿਊਨਿਟੀ ਰਿਲੇਟਿਡ ਜਾਣਕਾਰੀ ਦੇਣੀ ਹੋਏ, ਆਪਣੇ ਬਰਥਡੇ ਬਾਰੇ ਕੋਈ ਜ਼ਿਕਰ ਕਰਨਾ ਹੋਏ, ਆਪਣੇ ਪਿਆਰਿਆਂ ਦੇ ਬਰਥਡੇ ਬਾਰੇ ਸਾਡੇ ਕੋਲ ਅਨਾਊਂਸਮੈਂਟ ਕਰਾਉਣੀ ਹੋਏ, ਵੀ ਆਰ ਹੇਅਰ ਟੂ ਹੈਲਪ ਯੂ ਫॉर ਫ੍ਰੀ। ਸਤਿ ਸ਼੍ਰੀ ਅਕਾਲ।